ਠੀਕ ਹੈ ਹੈ ਤਾਂ ਜੀ ਤਕਲੀਫ ਹੀ ਕੁਛ ਬੰਦੇ ਅਜੇ ਵਾਕਿਆ ਹੀ ਬਾਹਰ ਹਨ ਜਗ੍ਹਾ ਥੋੜ੍ਹੀ ਹੈ ਨਜ਼ਰ ਅੱਲਾ ਨਿਆਜ਼ ਹੁਸੈਨ ਬੈਠੇ ਬੈਠੇ ਥੋੜ੍ਹਾ ਜਿਹਾ ਚਲੋ ਆ ਜਿਹੜੇ ਬੰਦੇ ਸਾਰੇ ਰਲ ਕੇ ਇਸ ਪਾਸਿਓਂ ਗੁਜ਼ਰੋ ਇਸ ਪਾਸੇ ਆ ਜਾਓ ਬੈਠਿਆਂ ਬੈਠਿਆਂ ਥੋੜ੍ਹਾ ਜਿਹਾ ਅੱਗੇ ਹੋ ਜਾਓ ਇਹ ਦਰਵਾਜ਼ੇ ਦੇ ਵਿੱਚ ਸਿਆਣੇ ਬੰਦੇ ਸਾਰੇ ਆ ਜਾਓ ਇੱਕ ਵਾਰੀ ਆ ਜਾਓ ਬਸ ਬਾਰ ਬਾਰ ਨਾ ਲਓ ਆਖੇ ਨਾ ਲਓ ਬਿਹਤਰ ਹੈ ਇੱਕ ਦਫ਼ਾ ਸਾਰੇ ਮਿਹਰਬਾਨੀ ਕਰੋ ਇਸ ਪਾਸੇ ਜਗ੍ਹਾ ਹੈ ਕਾਫੀ ਹਾਂ ਸਾਰੇ ਗੁਜ਼ਰੋ ਤੋ ਕਿ ਜਿਹੜੇ ਬੈਰ ਜੋ ਤੰਗ ਖਲੋਤੇ ਜਾਂ ਬੈਠੇ ਹੋ ਤੇ ਬਹੁਤ ਮਿਹਰਬਾਨੀ ਫਾਤਿਹਾ ਬਿਸਮਿਲ੍ਲਾਹ ਰਹਿਮਾਨ ਰਹੀਮ ਰਹਿਮਾਨ ਰਹੀਮ اللهم صل على محمد وآل محمد دعا ہے بادشاہ تہاڈا ٹورا قبول فرما بانیان دی صفے ماتم وچ آئی خرچ اخراجات معصوم اپنے دربار چ منظور و مقبول ਅਲੀ ਉਨ ਵਲੀ ਉੱਲਾ ਪੜ੍ਹਨ ਵਾਲਿਆਂ ਦੀਆਂ ਨਸਲਾਂ ਆਬਾਦ ਹੋਵਨ ਅਲੀ ਉਨ ਵਲੀ ਉੱਲਾ ਪੜ੍ਹਨ ਵਾਲਿਆਂ ਦੇ ਘਰ ਆਬਾਦ ਹੋਵੇਨ ਅਲੀ ਉਨ ਵਲੀ ਉੱਲਾ ਪੜ੍ਹਨ ਵਾਲਿਆਂ ਨੂੰ ਮੌਲਾ ਹਰ ਤਕਲੀਫ ਤੋਂ ਮਹਿਫੂਜ਼ ਫਰਮਾਏ ਔਰ ਅਲੀ ਵਾਲਿਆਂ ਦਾ ਸਾਈਂ ਆਪਸ ਵਿੱਚ ਇਤਫਾਕ ਫਰਮਾਵੇ ਇਤਫਾਕ ਦੀ ਕਹਾਣੀ ਹੈ ਇਤਫਾਕ ਦੀ ਬਰਕਤ ਹੈ ਇਤਫਾਕ ਹੈ ਤਾਂ ਸਭ ਕੁਛ ਹੈ ਇਤਫਾਕ ਨਹੀਂ ਤਾਂ ਕੁਛ ਵੀ ਨਹੀਂ ਵੈਸੇ ਵੀ ਅਲੀ ਵਾਲਿਆਂ ਦਾ ਆਪਸ ਵਿੱਚ ਇਤਫਾਕ ਵਾਜਬ ਨਹੀਂ ਔਜਬ ਹੈ ਅੱਲਾਹ ਤੁਹਾਡੀ ਜ਼ਿੰਦਗੀ ਕਰੇ ਜਿਹੜੀਆਂ ਜ਼ੁਬਾਨਾਂ ਬੋਲਦੀਆਂ ਬੈਠੀਆਂ ਉਹ ਸਦਾ ਜਿਓ ਕਾਫੀ ਚਿਹਰੇ ਮੈਨ ਜਾਣਦੇ ਔਰ ਕਾਫੀ ਚਿਹਰੇ ਨੂੰ ਮੈਂ ਵੀ ਜਾਣਦਾ ਇਸ ਮੁਕਾਮ 'ਤੇ ਨੌਕਰੀ ਪਹਿਲੀ ਮਰਤਬਾ ਹੈ ਲੇਕਿਨ ਸਾਡਾ ਇਸ ਘਰ ਨਾਲ ਬਹੁਤ ਵਾਸਤਾ ਹੈ ਚੁਨੀਆਂ ਤੋਂ ਜ਼ਿਆਰਤਾਂ ਵੀ ਹੋ ਗਈਆਂ ਨੌਕਰੀ ਵੀ ਹੋ ਗਈ ਮੌਲਾ ਹੁਸੈਨ ਇਸ ਤੋਂ ਜ਼ਿਆਦਾ ਇੱਜ਼ਤ ਮੁਕਾਮ ਦੇ ਖੁਦਾ ਜਾਣਦਾ ਦਰਬਾਰ ਬਹੁਤ ਬੜਾ ਹੈ ਕੁਛ ਲੋਕ ਪਿੱਛੇ ਜਾ ਰਹੇ ਜਿਹੜੇ ਕੱਲ੍ਹ ਕਰੀਮ ਉਹਨੂੰ ਅੱਜ ਵੀ ਕਰੀਮ ਹੈ ਜਿਹੜੇ ਕੱਲ੍ਹ ਲੱਜ ਪਾ ਲੈਣ ਉਹ ਅੱਜ ਵੀ ਲੱਜ ਪਾ ਲੈ ਕੁਛ ਲੋਕਾਂ ਦਾ ਇਹ ਖਲੋ ਨਹੀਂ ਰਿਹਾ ਫਿਰ ਬਹੁਤ ਪਿੱਛੇ ਨਿਕਲ ਰਿਹਾ ਇਸ ਦਰਬਾਰ 'ਚ ਸਿਰਫ ਇਹਨੂੰ ਖਲਾਰਨ ਦੀ ਬਾਤ ਹੈ ਸਿਰਫ ਹੈ ਖਲੋ ਜਾਏ ਬਸ ਬਾਕੀ ਕਹਾਣੀ ਕੁਛ ਕਹਾਣੀ ਨਹੀਂ ਕੁਛ ਲੋਕ ਕਰਕੇ ਗਵਾ ਲੈਂਦੇ ਨਾਰਾਜ਼ ਨਾ ਹੋਏ ਦੇਖੋ ਭਾਈ ਝਗੜਾ ਤਨਾਜ਼ਾ ਤੇਰਾ ਮੇਰਾ ਹੋ ਸਕਦਾ ਹੈ ਮਜਲਸ ਨਾਲ ਨਹੀਂ ਅਗਰ ਤੂੰ ਫਿਰ ਮਜਲਸ ਦੇ ਵਿੱਚ ਦੋ ਨੰਬਰੀ ਕਰੇਗਾ ਫਿਰ ਤੇਰੀ ਮੇਰੀ ਖਤਮ ਹੈ ਫਿਰ ਤੂੰ ਇਮਾਮ ਹੁਸੈਨ ਨਾਲ ਦਗਾ ਪਿਆ ਕਰਨਾ ਹਾਲਾਂ ਜਿਹੜੀ ਮੇਰੀ ਗੱਲ ਕਰਨ ਦਾ ਕੋਈ ਮਕਸਦ ਹੈ ਬਹੁਤ ਗਲਤ ਹਵਾਵਾਂ ਅੱਜ ਕੱਲ੍ਹ ਚੱਲ ਰਹੀਆਂ ਬਹੁਤ ਗਲਤ ਚੱਲ ਰਹੀ ਅੱਲਾਹੁ ਅਕਬਰ ਆਪਣੇ ਵਿੱਚ
कि दो मिनट वेखना पिया फलाने दी महिला जी पिछले साल ज़ियारत इत्थों निकली सी हैरका इत्थों निकल दी ये कौन मैं शिया अल्लाह तैनू करबला लै जाए दो शिया मिलने ने उत्थे तैन करबला दो शिया मिलने ने खुदा लै जाए तैन जाके देख ले मैं एक दो दफा नहीं गया मैं बहुत मरतबा करबला गया अल्लाह मेरी जिंदगी का मकसद ही है जो मेरे बच्चे आखन कितने सैर से जाना मैं आख दस दिन ठहरो कट्ठे करके सारे करबला चलो ना ये नालों वड्डी इबादत है तुहाडी सैर भी हो गई है इबादत भी हो गई है हकीकत है मिंबरे रसूल ते खलोता इमाम हुसैन दे रिज़क दा एक पैसा मैं 17 वारी सोचना कितने गलत तो नहीं लगन लगा करके ते देखना इन्हू खलार के ते वेखना दो शिया तेन करबला मिलनगे मेरी 70 जाया न करी ना किसी ते हिटे ना किसी ते अटैके तेरी कबर दी राज सिद्धी दोवें शिया सदवेंदे ने किसी दे मुँह ते चिट नहीं लिखी कि ए के दा शिया है एक शिया ने अली है एक किसी होर दा शिया गल मैं हुण करन लगा हिन दोवें शिया किबला अज भी करबला हाँ हाँ मासूम फरमाया कूफी शामी ये फिरन वाले लोग ने अज जाके देख लो असीं सदाम दे दौर च जाने से सदाम दे नाल सा शिया ने बुरा आख रहे सा अज शिया हुकूमत है जेड़े नहीं भी शिया वो भी शिया बनी बैठे हाँ हाँ वक्त ही आवाज ना दो शिया ने उत्थे दो शिया ने पहचान किवें होंदी भेण तो दोवें शिया सदवें दे दोवें शिया ने अज भी 70 जे जाया ना करें इत्थे बहा लई जावें मेरी गल नोट करी वो कम तो पता लगता है जिसले अली आलिया ना कम आंदा बंदा आखदा है अली दा शिया अल्लाह तेरी जिंदगी करे खुदा तेरी मर्जी करे वो कम तो पहचान होंदी जिसले कम अली आले आले होंदे नु बंदा आदा है अली दा शिया जिसले कम दूसरे शुरू होंदे नु फिर वो आखदा नहीं तू अली दा शिया नहीं है तू ओदा शिया है जिन्हें बंदियां नु पैसे दे के आख्या लुट लो ते आखो असी बंदे अली दे हां मेरी गल समझ आउंदी पई ते कोशिश करी मरण तो पहलो अली दा ही शिया रही पैगाम मैं बहुत बड़ा तैन पहुंचा देता है गल्लां नाल नहीं कतन नहीं गल्लां नाल अली दा शिया नहीं बनना काम नाल बनना ही काम अली आलिया ले तो फिर अली दा शिया है जे कम अली आले आले नहीं फिर अली दा शिया नहीं किसे होर दा कोशिश करी अली दा शिया या अली आखे नाल बंदा अली दा शिया नहीं बनदा पे चौक च खलो के या अली आखे ते शामी उस चौक दे विच जुआरियां नाल पत्ते सुटी जाए अली दा शिया नहीं है राजी हो नाराज हो बोल ना बोल दरसे आले मोहम्मद दिने उत्थे 17 बंदियां नाल लड़दा पिया होवे मैं अली दा शिया राती उत्थे अल्लाह तेरी जिंदगी करे राती उसे चौक च शराबियां नाल बैठा होवे मुर्शद अली तो फरमेंदे ने अगर मेरा शिया है मेरा शिया है मेरा तो फिर अपनी शक्लो सूरत सीरत किरदार ऐसा बना ले 70,000 विच कल्ला खलोता होवे लोग एक दूसरे दे मोढे हला के आखे जेड़ा साडे चो वखरा ओ अली दा तेरी जिंदगी होवे जेड़ी जुबान हिलदी बैठी जाए हाय खुदा होवे भाई तुहाडा इमाम ए जमाना तुहाडी जिंदगी करे भाई सदा जियो चाह बच्चियां दी जिंदगी होवे भाई
ਹਜ਼ਾਰਾਂ ਦੇ ਵਿੱਚ ਦੇਖੇ। ਕਸੂਰ ਤੇਰਾ ਕੋਈ ਨਹੀਂ, ਮੈਂਬਰ ਤੇ ਖਲੋਤੇ, ਹਕੀਕਤ 'ਚ ਕਸੂਰ ਸਾਡਾ ਹੈ, ਬਿਲਕੁਲ ਲਿਖੀ ਪੜ੍ਹੀ ਬਾਤ ਹੈ, ਤੇਰਾ ਕੋਈ ਕਸੂਰ ਨਹੀਂ, ਤੈਨੂੰ ਅਸੀਂ ਲਾ ਕਿਸੇ ਹੋਰ ਪਾਸੇ ਲਿਆ, ਕਸੂਰ ਸਾਡਾ, ਅਸੀਂ ਤੈਨੂੰ ਖਲਾਰ ਹੀ ਇੱਥੇ ਦਿੱਤਾ ਮੈਂਬਰਾਂ 'ਤੇ ਲਿਆ ਕੇ, ਯਾ ਇਲੀ ਬੇੜਾ ਪਾਰ, ਹੋਰ ਕੱਖ ਨਾ ਕਰ, ਬਸ ਯਾ ਇਲੀ ਤੇ ਬੇੜਾ ਪਾਰ ਹੀ ਪਾਰ ਹੈ, ਜਿਹੜਾ ਸ਼ੱਕ ਕਰੇ ਉਹਦੇ ਤੁਖਮ 'ਤੇ ਲਾਨਤ, ਜਿਹੜਾ ਯਾ ਇਲੀ ਤੇ ਬੇੜਾ ਪਾਰ ਨਹੀਂ ਕਰਦਾ ਉਹਦੀ ਨਸਲ 'ਤੇ ਲਾਨਤ ਹੈ, ਯਾ ਇਲੀ ਤੇ ਬੇੜਾ ਪਾਰ ਹੀ ਪਾਰ ਹੈ, ਪਹਿਲੇ ਬੂਥਾ 'ਤੇ ਬਣਾ ਲਈਏ ਯਾ ਇਲੀ ਆਖਿਆ, ਯਾ ਇਲੀ ਵੀ ਕਹਿ ਦੇ ਜੀ ਉਹ ਹੈ ਮੇਰੇ ਨੇ, ਅੱਲਾ ਤੁਹਾਡੀ ਜ਼ਿੰਦਗੀ ਕਰੇ ਜਿਹੜੇ ਐਸੀਆਂ ਗੱਲਾਂ 'ਤੇ ਬੋਲਦੇ ਬੈਠੇ ਹੋ, ਖੁਦਾ ਤੁਹਾਡੀ ਇਬਾਦਤ ਕਬੂਲ ਫਰਮਾਏ। ਯਾ ਇਲੀ ਨੂੰ ਤਾਂ ਕਹਿਣਾ ਚਾਹੀਦਾ ਭਾਈ, ਜ਼ਵਾਰੀ ਕਰਨਾ ਕੋਈ ਕਮਾਲ ਨਹੀਂ, ਕਤਲ ਨਹੀਂ, ਜ਼ਵਾਰੀ ਕਰਨਾ ਕਿਹੜਾ, ਇੱਥੋਂ ਬੈਠ ਸਵੇਰੇ ਲੋੜੇ ਵੇਲੇ ਉੱਥੇ ਸਲਾਮ ਕਰਕੇ ਭਾਵੇਂ ਅਗਲੇ ਦਿਨ ਆ ਜਾ, ਹੁੰਦਾ ਕਿ ਨਹੀਂ, ਹੁਣ ਕਿਹੜਾ ਉੱਠਾਂ ਘੋੜਿਆਂ ਦਾ ਸਫ਼ਰ ਹੈ, ਮੇਰਾ ਸਰਦਾਰ ਜੀ ਹਵਾ ਹੀ ਇੱਥੋਂ ਬੈਠ, ਪੰਜ ਛੇ ਘੰਟੇ 'ਚ ਉੱਥੇ ਪਹੁੰਚ ਗਿਆ, ਸਲਾਮ ਕਰ ਪੰਜ ਛੇ ਘੰਟੇ 'ਚ ਵਾਪਸ, ਤੇਰੇ ਕੋਲ ਹੈ ਪੈਸੇ, ਹੋ ਸਕਦਾ ਨਹੀਂ ਹੋ ਸਕਦਾ, ਤਾਂ ਜ਼ਵਾਰੀ ਕਰਨਾ ਕੋਈ ਕਮਾਲ ਨਹੀਂ, ਜ਼ਵਾਰੀ ਕਰਕੇ ਜ਼ਵਾਰੀ ਨੂੰ ਬਚਾ ਲੈਣਾ ਕਮਾਲ, ਹਾਏ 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 ਹਾਏ, ਤੇਰੀ ਜ਼ਿੰਦਗੀ ਹੋਵੇ ਮਾਮੇ ਜ਼ਮਾਨਾ ਤੇਰੀ ਜ਼ਿੰਦਗੀ ਕਰੇ, ਇਹ ਮਜਲਿਸ ਇਹਨਾਂ ਬਾਤਾਂ ਦੀ ਹੈ, ਇਹ ਨੌਜਵਾਨ ਨਸਲ ਨੂੰ ਕੁਛ ਦਿਓ, ਇਹਨਾਂ ਨੂੰ ਕੁਛ ਪਤਾ ਲੱਗੇ, ਅੱਲਾ ਭਾਈ ਜ਼ਵਾਰੀ ਕਰਕੇ ਜ਼ਵਾਰੀ ਨੂੰ ਬਚਾਉਣਾ ਕਮਾਲ ਹੈ ਨਾ, ਮਾਸੂਮ ਦੇ ਸਾਹਮਣੇ ਪੇਸ਼ ਹੋਏ ਤਾਂ ਫਿਰ ਆ ਕੇ ਫਿਰ ਉੱਥੇ ਬੈਠਾ, ਜੇ ਤੂੰ ਜ਼ਵਾਰੀ ਬਚਾ ਲਈ ਮੈਨੂੰ ਕੁਰਾਨ ਦਿੱਤੀਆਂ ਪਾਰਨ ਦੀ ਕਸਮ, ਮਾਸੂਮ ਫਰਮਾਉਂਦੇ ਨੇ ਅਗਰ ਜਿਹੜਾ ਨਹੀਂ ਜਾ ਸਕਦਾ, ਨਹੀਂ ਜਿਹੜਾ ਕਿਸੇ ਮਜਬੂਰੀ ਤੋਂ ਪੈਸਾ ਪੂਰਾ ਪਰਾਂ ਕੁਛ ਵੀ ਨਹੀਂ, ਉਹਦੇ ਕੋਲ ਕੱਖ ਵੀ ਨਹੀਂ ਹੈ, ਤੇ ਜ਼ਵਾਰੀ ਤੇ ਉਹ ਸਾਡੀ ਤੇ ਸਲਾਮ ਵਾਸਤੇ ਆ ਨਹੀਂ ਸਕਦਾ, ਮਾਸੂਮ ਫਰਮਾਉਂਦੇ ਨੇ ਜਿਹੜਾ ਸਾਡਾ ਜ਼ਾਇਰ ਹੈ ਸਾਡਾ, ਮਾਸੂਮ ਫਰਮਾਉਂਦੇ ਨੇ ਤੂੰ ਨਹੀਂ ਆ ਸਕਦਾ, ਚੱਲ ਜਾ ਕੇ ਉਸ ਦੀ ਜ਼ਿਆਰਤ ਕਰ ਲੈ, ਤੇਰੀ ਵੀ ਜ਼ਵਾਰੀ ਹੋ, ਮਾਸੂਮ ਫਰਮਾਨ ਤੇਰੀ ਜ਼ਿੰਦਗੀ ਹੋ ਗਈ, ਫਰਮਾਨ ਮਾਸੂਮ ਹੈ, ਹਾਂ ਹਾਂ ਜ਼ਹਿਰੇ ਰਜ਼ਾ ਕਿਤਾਬ ਦਾ ਨਾਮ ਹੈ, ਛੋਟੀ ਜਿਹੀ ਕਿਤਾਬ ਹੈ, ਇਰਾਨ ਦੀ ਛੱਪੀ ਹੋਈ, ਉਹਨੂੰ ਪੜ੍ਹ ਕੇ ਵੇਖੀ, ਆਦੀ ਫਰਮਾਉਂਦੇ ਨੇ ਅਗਰ ਨਹੀਂ ਕਿਸੇ ਮਜਬੂਰੀ ਤੋਂ ਆ ਸਕਿਆ, ਲੇਕਿਨ ਸਾਡਾ ਜ਼ਵਾਰ ਹੋਵੇ ਤਾਜਰ ਨਾ ਹੋਵੇ, ਇੱਥੋਂ ਕੀ ਲੈ ਕੇ ਜਾਵਾਂਗਾ ਅਤੇ ਉੱਥੋਂ ਕੀ ਲੈ ਕੇ ਆਵਾਂਗਾ, ਹਾਂਜੀ ਨੀਤ ਲਏ, ਆ ਬਰੇ ਦੀ ਕਹਾਣੀ ਨਹੀਂ ਤੁਹਾਡੇ ਸਾਹਮਣੇ, ਨੀਤਿਆ ਹੀ ਸੀ ਨਾ ਬਰੇ ਨੇ, ਕੀ ਕੀਤਾ ਸੀ, ਦਰਵੇਸ਼ ਮਲੰਗ ਆਦਮੀ ਸੀ, ਕਾਫਲਾ ਜਾ ਰਿਹਾ ਸੀ ਨਾ ਰਲ ਕੇ, ਉਹਨਾਂ ਕਿਹਾ ਬਰੇ ਤੂੰ ਕਿੱਥੇ, ਉਹਨੇ ਫਰਮਾਇਆ ਜਿੱਥੇ ਤੁਸੀਂ, ਭੁੱਖ ਪਿਆਸ ਤਾਂ ਤਕਲੀਫ ਆ, ਹੁਣ ਸਾਖਿਆ ਕੋਈ ਗੱਲ ਨਹੀਂ, ਜੇ ਤੁਸੀਂ ਨਾ ਮਰੇ ਤਾਂ ਮੈਂ ਵੀ ਨਹੀਂ ਮਰਦਾ, ਇਹ ਖਿਲਾਰ ਲੈਣ ਦੀ ਗੱਲ ਹੈ ਨਾ ਬਜ਼ੁਰਗ, ਖਲੋ ਜਾਣ ਦੀ ਗੱਲ ਹੈ ਨਾ, ਅੱਲਾ ਖਲੋ ਜਾਏ ਤਾਂ ਬੜੀ ਵੱਡੀ ਬਾਤ ਹੈ ਨਾ, ਉੱਥੇ ਚਲੇ ਗਏ, ਥੱਕ ਟੁੱਟ ਗਿਆ ਪੈਦਲ ਦੇ ਸਫ਼ਰ ਆਣ ਕੇ, ਬਲਾ ਥੱਕ ਮੁੱਕ ਗਿਆ, ਸੌਂ ਗਿਆ ਜਾ ਕੇ, ਉਹ ਲੋਕਾਂ ਮਜ਼ਾਕ ਕੀਤਾ, ਜਿਸ ਬੰਦੇ ਨੂੰ ਯਕੀਨ ਨਹੀਂ, ਖਰਚ ਮੈਂ ਕਰਨਾ, ਜਗ੍ਹਾ ਮੈਂ ਵਿਖਾਉਣਾ, ਜੋ ਕੁਛ ਮੈਂ ਦੱਸਣ ਲੱਗਾ, ਜੇ ਉੱਥੇ ਇੰਜ ਹੋਵੇ ਤਾਂ ਫਿਰ ਮੇਰਾ ਵੀ ਦੇ ਦਮੀ, ਅਤੇ ਜੇ ਨਾ ਹੋਵੇ ਤਾਂ ਤੇਰਾ ਵੀ ਮਾਫ ਹੈ, ਹਾਂਜੀ ਅਤੇ ਜੇ ਹੋਇਆ ਉੱਥੇ ਤਾਂ ਫਿਰ ਮੈਂ ਲੈ ਲੈਣਾ ਹੀ ਆਪਣਾ,
सो गया तुर गए उन्हें मजाक किया उन्हें खबर रहा तेरे नसीब सौ गए उस आख्या इतने आके भी जेदे नसीब सौ गए लख लाना तो इतने तो जेडे नसीब जागते ने उन्हें को आया बैठा सौ मेरे कितने गए उन्हें आख्या तू सौ गया है उस आख्या बस थक टुट गया सौ गया फिर की हो उस आख्या बादशाह तो गए उस आख्या तो मैं हूँ चले जाना फिर की होया तुम गए तो ठीक है हो उस आख्या नहीं असं गए हाँ तो उस वेले बादशाह अली अलैहिस्सलाम जन्नत दियाँ टिकटां पे वंडते सन असं गए हाँ साडा काफिला आखिरी पहुंचा तो जन्नत दियाँ टिकटां वो सानू भी मिल गई उस आख्या तुहानू मिल गई तो फिर मैनू भी दे देंगे उस आख्या मुक गई तवज्जो मुक गई उस आख्या मुकियां कोई नहीं मैं हूं ही जाना जाके बादशाह के पैर आले पास बह गया बादशाह मैं नहीं पांच दिन के नाल किया इन्नी सफर करके हूँ मैं नींदर आ गई तो बादशाह ये तो नहीं ना इवें होना चाहिए इन्होंने जन्नत दियाँ टिकटा दे दीतियाँ तो मैं फिर मैनू बिल्ला पे कर दे कब्बर चो आवाज आया यकीन वह सरांदी आले पास आ पैर आले पास उठ के सरांदी आले पास आ उन्होंने नहीं मिलिया आ तेनू देने पै तू ला जा अल्लाह तेरी जिंदगी करो ऐ साफ सी ना जवानी माने ऐ साफ सी ना जिन्हों यकीन नहीं हो ना बोले उन्हों कख नहीं लभना यकीन आला बंदा बोले हाँ बे यकीन इंज इंज की जाता हूँ अज भी तीन उंगलों के निशान अल्लाह तेनू लै जाए बल्कि खुदा तेनू मौत उतनी देर तक ना दे जितनी देर तक जा ना चुम ले सरांदी जनाबे अमीर दी सरांदी आले पासे वेखी उस जरी दी थल्यों जाली है ना जड़ी उत्थे तीन उंगलों के निशान तेनू टिकट दे बाहर आउंदे अज भी दिसन जिथे नादर बादशाह दा वो लोहे दा तौक नहीं वो टंगिया पे जंजीर वो दे हुन थले है उपर नहीं थले है वो दे बिल्कुल सामने देखी कैसे करी मैं कैसे लज पा लें ऐ वेख दे ऐ तेरा साफ है तो बेड़ा पार है कोशिश करी साफ हो जाए कहानी बननी है जे ऐ साफ हो जाए अब बंदा एक टुरिया ना चलो गल शुरू हो गई किसी और पासे ना लै जावा तुहाडे कोल वक्त है को थोड़ा जा सुना ले ओ बाबा जी बंदा टुरिया ना ज़ियारत वास्ते तो टुर पिया पैदल सफर उस वेले इवें दे सन अल्लाह हो वो किबला जा रहा है तो रात हो गई तवज्जो दा तालिबा गल जड़ी मैं सुनान लगा मैं ही सुनान लगा बल्ला किसी और पासे प्रोग्राम जेन ही इस पासे टुर पे रात हो गई तो बैठा की सोचदा पे कि यार रात हो गई है करूं टुर पिया ते ऐ जंगल है इस जंगल दे विच कोई दरिंदा खा जाए रात मार जाए ना तो तू वापस गया मैयत तेरा ना साइया तोल पहुंचया ना तू जवार बनया सोच ही गंदी है ना ऐ कब्रे हुसैन है तो मेरा हाथ है मासूम तो एक बंदे ने पूछा उस आख्या मौला जेड़े वेले बंदा जांदा तो तुहाड़ी चौकट चुमदा या तुहाड़ी ज़ियारत सामने वाजिया करदा तो या तुहाड़े जाके ऐ उस तुरबत नू सलाम करदा फिर जवार बनदा मासूम फरमाया अपने जहा समझे सानू हाय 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 जवानियां माणो इलम वाले बंदे बैठे हो हैं सरकार फरमाए अपने जा समझे उस आख्या बादशाह नहीं अपने जा मैं पूछे आया कि जासी बंदा सलाम करे जियारत करे फिर जवार है मासूम फरमाए नहीं उस आख्या मौला जवार किस लिए बनता है सरकार फरमाए इसनू साफ करके त
तवज्जो दा तालिब आ जड़ी जुबान ना बोली दुख लेके टुरसा इस नू मासूम दा फरमान है मासूम फरमिंदन इस नू साफ करके जेड़ा बंदा एक कदम साढ़े पासे अपने घर दी धली तो एक कदम चाहिंदा है हादी फरमिंदन एक कदम बाहर रखता है तो दूसरा पिछू चाहिंदा है अजे वो जमीन ते नहीं आंदा मलाइका जवारी लिखदे पए अल्लाह जिंदगी करे जिंदगी करे बोली बोली जो बोलन ते कोई नौकरी पसंद है जना तू मैं 35 साल भी सुने मैं शरारती गुफ्तगू का कायल ही नहीं मैं की कदी नहीं साढ़े अपने का नहीं मुकता पे मैं जानना मेरे पेशवा सच्चे तो बंदे का पुत्र वह होंगे जेड़ा अपने सच्चे किसी को कोई बोले ओदी भी मेहरबानी कोई ना बोले ओदी भी मेहरबानी अल्लाह अकबर तवज्जो है जी ऊसा क्या मर गया ना मैयत अगे ते ना कोई पिछलिया नू पता तैनू इस जवारी दा की लब्बा ओए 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 तेरे टुरन दा क्या फायदा ना तेरा मैयत पिछे गया ना पिछलिया नू पता लगा ना अगे जाके जवार बन सुकया घर बार आराम सब कुछ छड़ के हैं खर्च पत्रत दुख तकलीफा उठा के तैनू ये जवारी दा की लब्बा ऐसा होना चाहिए अख लग गई लाउणा लिया लाती उत्थे जंगल दे विच जवानी वक्त मैं तेरा जाया नहीं करना जिस वक्त जाया कि तो बंदा ही बड़ा पिछे रह गया छेती सफर कर थोड़े जे वक्त बहुत कुछ तन सुना दे ना पिछे पहुंचया ना मैयत पहुंचया ना किसी नु पता लगा पता नहीं कबर भी बनी तेरी नहीं बनी इत्थे दरिंदे खा गए मैयत रुल गया बो पै गई लख लानत तेरा जवार नु बो साफ ही नहीं तो गल तैनू की लब्बा अख लग गई अख लगी तदीद की थी किबला एक बहुत बड़ा बाग है जिस विच कायनात दे हर फल का दरख्त मौजूद है याद मैं लिखता पिया चार पास एक दीवार है बहुत बड़ी उस दीवार तो भी फल बाहर लटके हुए आधा मौसमे फल भी लगे ने बेमौसमे भी लगे हाय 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 ईमान वाला बंदा जेड़ा है आधा बड़ा हैरान और परेशान होया बोलना शुरू आधा मैं उधर के बाहरों इतना खूबसूरत बागात है अंदर जाके तो वेखा अंदर केड़ा कसूम है अदा आखिर मैं दरवाज़ा मिल गया अद मैं अंदर दाखिल होया मैं डिठा है हर दरखत दे तले घरों टुरिया रस्ते च मौत आ गई ना पिछे गया ना साइया तक गया जहन च रखी है अदा हर दरखत दे तले मैं दीद की थी एक मखमल दा बिस्तर विछे होया अदा एक एक जवान ने सफेद चादर ओढ़ के सकून आराम पे कर दे अदा दरम्यान एक मैं महल डिठा अदा मैं जवानों वेखदा गया अदा खुशबू ही अजीब कहानी कोई वखरी अदा दिल च ख्याल आया ये महल च तो जा ये सुते उत्थे कोई शायद मिल पवे उन्होंने कुछ कितने आ गया अदा जेड़े वेले मैं महल दे अंदर दाखिल होया बड़ा हैरान होया पहला कमरा मैं डिठा है जमुरद मोतियां दा बने आए हाए हाए ईमान वाला बंदा मेरे नाल बोले मतलब उस दे विच भी एक जवान है मखमल दा बिस्तर है सफेद चादर ओढ़ के सुता है अदा अगे दाखिल है दूसरा कमरा है दुरे नजफ दा कमरा दुरे नजफ वो पत्थर आई जिस सारिया तो पहले जनाब अमीर दी विलायत दी गवाही दी इतना तो मनसूब है जनाब अमीर अल्लाह हू अकबर।
ਇਹ ਜਿਹੜੇ ਵੇਲੇ ਇਹ ਮੁਕਾਮ ਖਰੀਦ ਕੀਤਾ ਨਾ, ਇਹ ਵਾਦੀ ਸਲਾਮ ਜਿਹੜਾ ਹੈ ਇਹ ਮੌਲਾ ਅਲੀ ਦੀ ਸਰ ਖਰੀਦ ਜਗ੍ਹਾ ਹੈ। ਇਹ ਮੌਲਾ ਅਲੀ ਨੇ ਖਰੀਦ ਕੀਤੀ। ਸਾਹਬਾ ਆ ਗਿਆ ਯਾ ਅਲੀ ਬਾਦਸ਼ਾਹ ਇਹ ਪੱਥਰ ਖਰੀਦ ਕਰਦੇ ਪਏ, ਫਰਮਾਇਆ ਤੈਨੂੰ ਪਤਾ ਹੀ ਕੋਈ ਨਹੀਂ। ਉਹ ਬਾਦਸ਼ਾਹ ਉਹ ਜ਼ਮੀਨ ਵਾਲੇ ਨੇ ਵੀ ਆਖਿਆ ਬਾਦਸ਼ਾਹ ਇੱਥੇ ਤਾਂ 50 ਸਾਲ ਕੱਖ ਨਹੀਂ ਆਉਣਾ, ਅਤੇ ਤੁਸੀਂ ਕੋਈ ਮੇਰੇ ਕੋਲ ਆਬਾਦ ਹੈ ਉਹ ਲੈ ਲਓ। ਮਾਜ਼ੂਮ ਫਰਮਾਇਆ ਉਹਦੀ ਲੋੜ ਹੀ ਨਹੀਂ ਸਾਨੂੰ, ਇਸ ਦੀ ਲੋੜ ਹੈ। ਉਹ ਖਰੀਦ ਕਰ ਲਈ ਤਾਂ ਸਾਹਬਾ ਆਖਿਆ ਵਾਹ ਬਾਦਸ਼ਾਹ ਜੀ ਇਹ ਪੱਥਰ ਹੀ ਪੱਥਰ ਅਤੇ ਇਹ ਫਰਮਾਇਆ ਤੁਹਾਨੂੰ ਜੋ ਨਹੀਂ ਇਲਮ। ਉਹਨਾਂ ਆਖਿਆ ਜੀ ਫਿਰ ਦੱਸੋ ਕਿਉਂ ਖਰੀਦ ਕੀਤੇ। ਜ਼ਾਕਰੀ ਛੋੜ ਦੇ ਸਾਂ ਅਗਰ ਤੇਰਾ ਦਿਲ ਪਸਲੀਆਂ 'ਚ ਨਾ ਤੜਪੇ, ਅਲਵੀ ਨਾਲ ਬੋਲ, ਰਾਇਤ ਨੇ ਇਨਸਾਫ ਚਾਹਨਾ। ਮਾਸੂਮ ਫਰਮਾਇਆ ਇੱਕ ਦਿਨ ਫਲਾਂ ਮੁਕਾਮ 'ਤੇ ਇੱਕ ਖੁਤਬੇ 'ਚ ਨਬੀਆਂ ਦੇ ਸਰਦਾਰ ਫਰਮਾਇਆ ਨਜਫ 'ਚ ਇੱਕ ਐਸਾ ਮੁਕਾਮ ਹੈ ਜਿੱਥੇ ਅੰਬੀਆ ਦਫਨ ਹੈ। ਤਵੱਜੋ ਨਾਮੇ ਮੌਲਾ ਤਵੱਜੋ ਕਰੀ। ਸਾਹਿਬ ਆਖਿਆ ਜੀ ਜੀ ਹਾਂ ਬਾਦਸ਼ਾਹ ਯਾਦ ਆਇਆ, ਅਸੀਂ ਮੌਜੂਦ ਸਾਂ। ਨਬੀਆਂ ਦੇ ਸਰਦਾਰ ਫਰਮਾਇਆ ਸਰਕਾਰ ਫਰਮਾਇਆ ਉਹ ਜਗ੍ਹਾ ਹੈ ਜਿੱਥੇ ਅੰਬੀਆ ਦਫਨ ਹੈ। ਹੁਣ ਪੁੱਛੋ ਮੈਂ ਅਲੀ ਨੇ ਕਿਉਂ ਖਰੀਦ ਕੀਤੀ। ਹੁਣ ਸਮਝਿਆ ਗੱਲ ਤੱਕ ਪਹੁੰਚਿਆ। ਉਹਨਾਂ ਆਖਿਆ ਜੀ ਬਾਦਸ਼ਾਹ ਦੱਸੋ ਜ਼ਿੰਦਗੀ ਬੋਲੇ ਤੇ 70 ਦਾ ਮੁੱਲ ਨਹੀਂ, ਸਰਕਾਰ ਤੁਹਾਡੀ ਨਜ਼ਰ 70 ਰੁਪਏ ਕਰਨਾ, ਦੱਸੋ ਫਿਰ ਕਿਉਂ ਖਰੀਦ ਕੀਤੀ। ਸਰਕਾਰ ਫਰਮਾਇਆ ਮੈਂ ਅਲੀ ਨੇ ਇਹ ਜਗ੍ਹਾ ਖਰੀਦ ਇਸ ਵਾਸਤੇ ਕੀਤੀ ਹੈ ਬਰੋਜ਼ੇ ਮਾਸ਼ਰ ਜਿਹੜੇ ਵੇਲੇ ਅੰਬੀਆ ਇੱਥੋਂ ਉੱਠਣ ਮੈਂ ਅਲੀ ਦੀ ਖਰੀਦੀ ਜਾਗੀਰ 'ਚ ਮੇਰੀ ਰੈਯਤ ਬਣ ਕੇ ਉੱਠਣੇ। ਵਾਹ ਵਾਹ, ਅੱਲਾ ਤੇਰੀ ਇਬਾਦਤ ਕਬੂਲ ਕਰਨਾ। ਜਿਸ ਦੀ ਰੈਯਤ ਨਬੀ ਹੋਵਣ ਉਸ ਨੂੰ ਅਲੀ ਯਾਦ ਰੱਖਣਾ। ਤੇਰੀ ਜ਼ਿੰਦਗੀ ਹੋਵੇ ਜਵਾਨੀ ਜਿਸ ਦੀ ਰੈਯਤ ਨਬੀ ਹੋਵੇ ਉਸ ਨੂੰ ਅਲੀ ਯਾਦ। ਜਿਹਦੀ ਰੈਯਤ 'ਚੋਂ ਨਬੀ, ਰੈਯਤ ਦੀ ਜ਼ਰੂਰਤ ਨਹੀਂ ਆਉਂਦੀ ਸਰਦਾਰ ਅੱਗੇ ਬੋਲਣ। ਹਾਂ ਕਿਸੇ ਆਲਮ ਦੀਨ ਨੂੰ ਪੁੱਛ ਲਈ ਵਾਦੀ ਇਸਲਾਮ ਦਾ 70,000 ਨਬੀ ਹੈ ਉਸ ਵਾਦੀ 'ਚ ਦਫਨ। 70,000 ਨਬੀ ਜਨਾਬ ਅਮੀਰ ਦੀ ਖਰੀਦੀ ਜਾਗੀਰ ਹੈ। ਅੱਲਾਹ ਅਕਬਰ, ਕਿਹੜਾ ਵੱਡਾ ਬਾਦਸ਼ਾਹ ਹੈ, ਕਿਹੜਾ ਵੱਡਾ ਬਾਦਸ਼ਾਹ ਹੈ। ਇੱਕ ਪਾਸੇ ਜਨਾਬ ਨੂਹ ਹੈ ਨਾਲ ਹੀ, ਇੱਕ ਪਾਸੇ ਜਨਾਬ ਆਦਮ ਹੈ। ਤੇ ਤੂੰ ਬੋਲੀ ਤੇ ਨਾ ਬੋਲੀ, ਫਤਵਾ ਲਾਣਾ ਤਾਂ ਬੇਸ਼ੱਕ ਲਾ ਦੇ, ਮੈਨੂੰ ਨਾ ਸੱਦੀ। ਮੇਰੇ ਤੇ ਬੜੇ ਦਾਨ ਨੇ ਮੁਹੰਮਦ ਦੀ ਧੀ ਦੇ, ਮੇਰੇ ਕੋਲੋਂ GT ਰੋਡ ਹੀ ਨਹੀਂ ਪਿਆ ਮੁੱਕਦਾ। ਗੱਲ ਅੰਦਰ ਮੈਨੂੰ ਵੱਢਦੀ ਪਈ ਹੈ, ਨਾ ਕੱਢਾਂ ਤਾਂ ਮੇਰਾ ਨੁਕਸਾਨ ਹੋ ਜਾਣਾ। ਜਿਹੜੀ ਗੱਲ ਅੰਦਰ ਮੈਨੂੰ ਵੱਢੇ ਮੇਰਾ ਆਪਣਾ ਹੈ, ਮੈਂ ਨਾ ਕਰਾਂ ਮੇਰਾ ਨੁਕਸਾਨ ਹੋ ਜਾਂਦਾ। ਆਦਮ ਤੇ ਨੂਹ ਸੱਜੇ ਖੱਬੇ ਸੁੱਤੇ ਪੈਣ, ਇੱਜ਼ਤ ਜਨਾਬ ਅਮੀਰ ਦੀ ਵਜ੍ਹਾ ਤੋਂ ਮਿਲੀ। ਆਦਮ ਔਰ ਨੂਹ ਨੂੰ ਵੀ ਇੰਜ ਸਲਾਮ ਨਾ ਹੋਵੇ ਹਾ ਜਿਵੇਂ ਅਲੀ ਦੇ ਸਲਾਮ ਤੋਂ। ਮੈਂ ਬਿਸਮਿਲਲਾ ਕਰ ਜਵਾਨ ਇਤਨੀ ਦੁਨੀਆ ਸਜਦਾ ਉੱਥੇ ਕਰਦੀ ਨਾ ਜੇ ਤੇਰਾ ਪੇਸ਼ਵਾ ਅਲੀ ਨਾ ਹੋਵੇ। ਤੁਹਾਡੀ ਵੀ ਜ਼ਿੰਦਗੀ ਹੁਸੈਨ ਦਿੰਦਾ ਬਾਹਰ, ਮੈਂ ਤਾਂ ਤੁਹਾਡੀਆਂ ਜੁੱਤੀਆਂ ਤੋਂ ਹੌਲਾ ਬੰਦਾ। ਦੁਆ ਦੇ ਦਿੱਤੀ, ਬਹੁਤ ਬੜੀ ਬਾਤ ਹੈ। ਬਿਸਮਿਲਲਾ ਕਰਾਂ, ਬਾਦਸ਼ਾਹ ਜ਼ਿਆਦਾ ਇੱਜ਼ਤ ਦੇਵੇ। ਅਦਾ ਹੈਰਾਨ ਪਰੇਸ਼ਾਨ ਆ, ਜਿਹੜੇ ਕਮਰੇ 'ਚ ਦਾਖਲ ਹੁੰਦਾ ਪਿਆ, ਮਖਮਲ ਦਾ ਬਿਸਤਰ ਸਕੂਨ ਨਾਲ ਸੁੱਤੇ। ਅਦਾ ਆਪਣੇ ਆਪ ਨੂੰ ਆਖਾਂ ਕੋਈ ਉੱਠੇ ਤਾਂ ਪੁੱਛਾਂ ਕਿੱਥੇ ਆ ਗਿਆ, ਕੋਈ ਹਿੱਲੇ ਜੁੱਲੇ ਤੇ ਇੱਥੇ ਤਾਂ ਕੋਈ ਖੰਗੂਰਾ ਵੀ ਨਹੀਂ ਪਿਆ ਮਾਰਦਾ ਇਤਨੇ ਸਾਰੇ। ਆਦਾ ਹੀ ਸੋਚ 'ਚ ਟੁਰਿਆ, ਕੋਈ ਤਾਂ ਜਾਗਦਾ ਹੋਵੇ। ਆਦਾ ਜਾਂ ਅਜ਼ਾਨ ਦਾ ਵਕਤ ਹੋਇਆ, ਆਦਾ ਇੱਕ ਜਵਾਨ ਆਇਆ ਮੇਰੀ ਦੂਰ ਤੋਂ ਨਿਗਾਹ ਪਈ, ਉਸ ਆਣ ਕੇ ਅਜ਼ਾਨ ਆ ਕੇ। ਆਦਾ ਜਿਉਂ ਹੀ ਅਜ਼ਾਨ ਸ਼ੁਰੂ ਹੋਈ ਹਰ ਬੰਦਾ ਹੀ ਉੱਠ ਪਿਆ। ਤਵੱਜੋ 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 ਨਾਮੇ ਮੌਲਾ। ਆਦਾ ਇਤਨੇ ਨੂਰਾਨੀ ਚਿਹਰੇ ਮੈਂ ਜ਼ਿੰਦਗੀ ਡਿੱਠੇ ਹੀ ਨਹੀਂ ਜਿਹੜੇ ਉੱਥੇ।
ਮੈਂ ਤਾਂ ਹੀਕ ਦੀ ਸ਼ਕਲ ਵੇਖਾਂ ਤੇ ਦਿਲ ਆ ਕੇ ਇਸ ਨੂੰ ਵੇਖਦਾ ਰਹਾਂ, ਅਗਲਾ ਵੇਖਾਂ ਤੇ ਦੂਏ ਨੂੰ ਭੁੱਲ ਜਾਵਾਂ। ਹਾਏ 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 ਨੂਰ ਪਿਆ ਬਰਸਦਾ। ਆਹਦਾ ਜਲਦੀ ਨਾਲ ਉੱਠੇ ਸਾਰੇ, ਵੁਜ਼ੂ ਕਿਸੇ ਗੁਸਲ, ਆਹਦਾ ਅਜ਼ਾਨ, ਉਹਦੇ ਬਾਅਦ ਆਹਦਾ ਸਫਾਂ ਲੱਗ ਗਈਆਂ। ਮੈਂ ਵੇਖਦਾ ਪਿਆ ਆਹਦਾ ਜਿਹੜੇ ਆਏ ਨੂੰ ਉਹਨਾਂ ਆਜ਼ਾਨ ਆਖੀ, ਉਹਨਾਂ ਜਮਾਤ ਕਰਾਈ, ਆਹਦਾ ਮੈਂ ਵੀ ਪਿੱਛੇ ਖਲੋ ਗਿਆ। ਅੱਧਾ ਨਮਾਜ਼ ਮੁੱਕ ਗਈ, ਸਾਰਿਆਂ ਉਹਨਾਂ ਨਾਲ ਮਸਾਫਾ ਕੀਤੇ, ਹੱਥ ਚੁੰਮੇ, ਅਦੇ ਉਹ ਟੁਰ ਗਏ। ਅਦੇ ਮੈਂ ਇਹਨਾਂ ਨੂੰ ਬੁਲਾਵਾਂ, ਅਦੇ ਮੇਰੇ ਨਾਲ ਗੱਲ ਹੀ ਕੋਈ ਨਾ ਕਰੇ, ਆਪਸ ਵਿੱਚ ਬੋਲੇ, ਨਾ ਬੋਲੇ ਤਾਂ ਮੈਨੂੰ ਪਤਾ ਲੱਗੇ ਗੂੰਗੇ, ਆਪਸ ਵਿੱਚ ਗੱਲਾਂ ਕਰਦੇ ਪਏ। ਐਸਾ ਤਰਜਿਸ ਜ਼ਾਇਆ ਕੀਤੀ, ਦੁੱਖ ਲੈ ਕੇ ਟੁਰ ਸਾਂ, ਅਦਾ ਆਪਣੀ ਮਰਜ਼ੀ ਦੇ ਫਲ ਲਹਾਵੇਣ ਖਾਵੇਣ, ਅਦਾ ਬੜਾ ਹੀ ਹੈਰਾਨ ਹੋਇਆ, ਇੱਕ ਫਲ ਲੱਥੇ ਉਹ ਖਾਵਣ ਨਾ ਉੱਥੇ ਨਵਾਂ ਲੱਗ ਜਾਏ। ਹਾਏ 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 ਅੱਲਾ ਤੇਰੀ ਜ਼ਿੰਦਗੀ ਕਰ ਰਿਹਾ ਮੈਂ, ਬਿਸਮਿਲਲਾ ਭਲਾ ਉਹਨੇ ਤੁਹਾਡਾ ਬਾਈ, ਜਵਾਨੀਆਂ ਮਾਣੋ ਬਾਈ, ਹੱਦ ਕਰ ਛੋੜੀ ਨੇ, ਇੱਕ ਖਾਂ ਹੈ ਦੂਸਰਾ ਲੱਗ ਜਾਏ। ਅਦਾ ਆਪਸ ਵਿੱਚ ਗੱਲਾਂ ਕਰਨ, ਮੈਂ ਜਿਹਨੂੰ ਬੁਲਾਵਾਂ ਉਹ ਮੂੰਹ ਭਰਨ, ਇੱਧਰੋਂ ਆਵਾਂ ਇੰਜ ਮੂੰਹ ਕਰ ਲਓ, ਅਦਾ ਮੈਨੂੰ ਪੱਕ ਹੋ ਗਿਆ ਇਹ ਨਹੀਂ ਬੋਲਦੇ, ਇਹ ਮੇਰੇ ਨਾਲ ਨਹੀਂ ਬੋਲਦੇ, ਆ ਕੇ ਜ਼ਿਆਦਾ ਬਹੁਤਾ ਬੁਲਾਵਾਂ ਤਾਂ ਕਿਤੇ ਫੈਂਟਨ ਹੀ ਨਾ ਲੱਗ ਪੈਣ। ਆਦਾ ਉਹ ਆਪਣੀ ਮਰਜ਼ੀ ਨਾਲ ਗੱਲਾਂ ਕਰ ਕੁਰ ਕੇ ਫਿਰ ਆਪਣੇ ਆਪਣੇ ਬਿਸਤਰ 'ਤੇ, ਮੈਂ ਇਕੱਲਾ ਕਿਤੇ ਜਾਵਾਂ, ਪਰੇਸ਼ਾਨ ਹੋ ਗਿਆ। ਆਦਾ ਫਿਰ ਦਿਲ 'ਚ ਖਿਆਲ ਆਇਆ ਚਲੋ ਇਵੇਂ ਕਰ, ਉਹ ਜੇ ਇੱਕ ਨਮਾਜ਼ 'ਤੇ ਆਇਆ ਹੈ ਅਗਲੀ 'ਤੇ ਵੀ ਆਏਗਾ। ਤਵੱਜੋ ਯਾਰ ਤਵੱਜੋ, ਅਗਰ ਤਬੀਤਾਂ ਘਬਰਾ ਗਈਆਂ ਤਾਂ ਮੈਂ ਇੱਕ ਸਤਰਮਾ ਸਾਹਿਬ 'ਤੇ ਪੜ੍ਹ ਕੇ ਤੁਹਾਨੂੰ, ਮੈਂ ਇੱਥੇ ਆਇਆ ਐ ਮੈਂ ਕਬਰੇ ਹੁਸੈਨ ਦਾ, ਮੈਂ ਇੱਥੇ ਆਇਆ ਤਾਂ ਮੈਨੂੰ ਪਤਾ ਲੱਗਿਆ ਤੇ ਆਪਣੇ ਘਰ 'ਚ ਆ ਗਿਆ। ਇਸ ਵਾਸਤੇ ਕੁਦਰਤ ਦਿਲ ਹੈ, ਦੋ ਗੱਲਾਂ ਸੁਣਾ ਮੈਂ, ਹੈਂ ਅੱਲਾ ਤੇਰੀ ਜ਼ਿੰਦਗੀ ਕਰੇ ਆਬਾਦ ਸ਼ਾਦ ਰਹੋ। ਉਹ ਅਦਾ ਫਿਰ ਦੂਸਰੀ ਨਮਾਜ਼ ਦਾ ਟਾਈਮ ਹੋਇਆ, ਅਦੋ ਉਹੀ ਜਵਾਨ ਆਏ, ਤਵੱਜੋ ਦਾ ਤਾਲਿਬਾ ਬਾਈ, ਅਦੋ ਉਵੇਂ ਉੱਠੇ, ਸਫਾਂ ਬਣੀ ਗਈਆਂ, ਲੱਗ ਗਈਆਂ, ਪਿੱਛੇ ਮੈਂ ਵੀ ਖਲੋ ਗਿਆ। ਅਦਾ ਜਿਹੜੇ ਵੇਲੇ ਨਮਾਜ਼ ਮੁੱਕ ਗਈ ਤੇ ਉਹਨਾਂ ਸਲਾਮ ਸਾਰਿਆਂ ਕੀਤਾ ਤੇ ਮੈਂ ਆਖਰ 'ਤੇ ਗਿਆ ਉਹਨਾਂ ਦੇ ਕੋਲ, ਉਹ ਟੁਰ ਪਏ, ਮੈਂ ਹੱਥ ਮਲਾਏ, ਮਸਾਫਾ ਕੀਤਾ, ਸਲਾਮ ਕੀਤਾ। ਮੈਂ ਆਖਿਆ ਸਰਕਾਰ ਇਹ ਮੇਰੇ ਨਾਲ ਬੋਲਦੇ ਨਹੀਂ, ਉਹਨਾਂ ਆਖਿਆ ਇਹ ਇਮਾਨ ਔਰ ਅਕੀਦੇ ਵਾਲੇ ਨਾਲ ਬੋਲਦੇ। ਹਾਏ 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 ਜਵਾਨੀਆਂ ਮਾਣੋ ਜਵਾਨੀਆਂ, ਤੁਹਾਡਾ ਭਲਾ ਹੋਵੇ ਜੀ, ਭਲਾ ਹੋਵੇ ਜੀ, ਸਾਰੇ ਹੀ ਬੋਲ ਪਏ ਹੋ ਜੀ, ਬੱਚਿਆਂ ਦੀ ਜ਼ਿੰਦਗੀ ਉਹਨੇ, ਮੈਂ ਬਿਸਮਿਲਲਾ ਕਰਾਂ ਸਾਡਾ ਲਓ ਜੀ, ਹਰ ਬੰਦਾ ਹੀ ਬੋਲ ਪਿਆ। ਇਹ 10-12 ਬੰਦੇ ਖਲੋਤੇ ਜਿਹੜੇ ਉਹ ਨਹੀਂ ਬੋਲੇ, ਚਲੋ ਜਿੱਦਣ ਉਹ ਵੀ ਬੋਲ ਪਏ ਉਦਣ ਫਿਰ ਮਸਾਇਲ ਪੜ ਲਓ, ਹੈਂ ਆ ਬਾਕੀ ਸਾਰੇ ਬੋਲ ਪਏ। ਇਹ ਇਮਾਨ ਔਰ ਅਕੀਦੇ ਵਾਲੇ ਬੰਦੇ ਨਾਲ, ਅਦੇ ਮੈਂ ਆਖਿਆ ਸ਼ੁਕਰ ਹੈ ਇਹ ਤਾਂ ਬੋਲੇ ਜੀ। ਸਾਈਂ ਇਮਾਨ ਔਰ ਅਕੀਦਾ ਮੇਰੇ ਨੂੰ ਕੀ ਹੋਇਆ, ਪਰ ਮੈਂ ਆਪੇ ਹੀ ਸੋਚ ਲੈ ਤੇਰੇ ਇਮਾਨ ਔਰ ਅਕੀਦੇ ਨੂੰ ਕੀ ਹੈ, ਆਪੇ ਹੀ ਫੈਸਲਾ ਕਰ ਲੈ। ਕੀ ਆਖ ਰਿਹਾ ਸੈਂ, ਮੌਤ ਆ ਗਈ ਨਾ ਮਈਅਤ ਪਿੱਛੇ ਪਹੁੰਚਿਆ ਯਾਦ ਆਈ। ਹਾਏ ਜਵਾਨੀਆਂ ਮਾਣੇ ਜਵਾਨੀਆਂ ਮਾਣੇ, ਤੁਹਾਡਾ ਭਲਾ ਹੋਵੇ ਚਾਹ ਜਵਾਨੀ ਨਸੀਬ। ਹੈਂ ਕੀ ਆਖ ਰਿਹਾ ਸੈਂ, ਮੌਤ ਆ ਗਈ ਨਾ ਮਈਅਤ ਪਿੱਛੇ ਗਿਆ ਨਾ ਅੱਗੇ ਜਾ ਕੇ ਜ਼ਵਾਰ ਬਣਿਆ। ਕੀ ਆਖ ਰਿਹਾ ਸੈਂ, ਇਸ ਜ਼ਵਾਰੀ ਦਾ ਮੈਨੂੰ ਕੀ ਮਿਲਿਆ ਜੀ। ਆਖਿਆ ਤਾਂ ਇਹੋ ਕੁਛ, ਪਰ ਮੈਂ ਫਿਰ ਤੇਰਾ ਅਕੀਦਾ ਦਰੁਸਤ ਨਹੀਂ ਜੀ। ਕਿੰਜੇ ਫਰਮਾਇਆ, ਇਹ ਉਹ ਨੇ ਜਿਹਨਾਂ ਨੂੰ ਰਸਤੇ 'ਚ ਮੌਤ ਆਈ। ਹਾਏ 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 ਜ਼ੁਬਾਨ ਹਲਾਈ ਜੇ ਅਲੀ ਉਹਨੂੰ ਵਲੀ ਉੱਲਾ ਪੜਿਆ, ਇਮਾਨ ਰੱਖਣਾ ਹੈ, ਇਮਾਨ ਰੱਖਣਾ ਹੈ ਹੱਕ ਦੀ ਸਾਰੇ ਹਾਏ ਦਰੇ। ਇਹ ਉਹ ਨਹੀਂ ਜਿਨ੍ਹਾਂ ਦੇ ਮੁਤਲਕ ਆਖ ਰਿਹਾ ਸੈਂ ਰਸਤੇ 'ਚ ਮੌਤ ਆ ਜਾਏ, ਨਾ ਪਿੱਛੇ ਪਹੁੰਚਿਆ, ਨਾ ਮਈਅਤ ਘਰ ਪਹੁੰਚਿਆ, ਨਾ ਪਿਛਲਿਆਂ ਨੂੰ ਪਤਾ, ਨਾ ਜ਼ਵਾਰ ਬਣਿਆ। ਇਹ ਉਹ ਆਖ ਰਿਹਾ ਜੀ, ਇਹੋ ਆਖ ਰਹੇ, ਇਹ ਉਹ ਨੇ ਜਿਨ੍ਹਾਂ ਨੂੰ ਰਸਤੇ ਦੇ ਵਿੱਚ ਮੌਤ ਆ ਗਈ, ਸਾਡੇ ਤੱਕ ਨਹੀਂ ਪਹੁੰਚੇ ਤੇ ਰਾਹ 'ਚ ਮੌਤ ਆ ਗਈ। ਮੁਕਾਮ ਦੇਖ, ਤੈਂ ਜਾ ਕੇ ਤੋੜ ਜ਼ਵਾਰੀ ਕਰਨੀ ਹੈ,
ਉੱਥੇ ਜਾ ਕੇ ਚੌਖਟ ਚੁੰਮਣੀ ਏ। ਮੈਂ ਰਜ਼ਾ ਹਾਂ, ਮੈਂ ਪੰਜ ਮਰਤਬਾ ਆ ਕੇ ਜ਼ਿਆਰਤ ਵੀ ਕਰੇ ਨਾ, ਜਮਾਤ ਵੀ ਕਰੇ ਨਾ, ਤੇਰੇ ਬੱਚਿਆਂ ਦੀ ਜ਼ਿੰਦਗੀ ਹੋਵੇ ਜਿਹੜੀ ਜ਼ੁਬਾਨ ਏ। ਤੇਰੀ ਜ਼ਿੰਦਗੀ ਉਹਨੇ, ਮੈਂ ਅੱਠਵਾਂ ਇਮਾਮ ਹਾਂ, ਮੈਂ ਇਹਨਾਂ ਨੂੰ ਜ਼ਿਆਰਤ ਵੀ ਕਰਾਉਂਦਾ, ਰੋਜ਼ ਆਣ ਕੇ ਜ਼ਿਆਰਤ ਕਰਾਉਂਦਾ, ਕਿਉਂਕਿ ਇਹ ਸਾਡੇ ਤੱਕ ਨਹੀਂ ਪਹੁੰਚੇ। ਸਾਡੇ 'ਤੇ ਵਾਜਬ ਨਹੀਂ, ਔਜਬ ਹੈ, ਜਿਹੜੇ ਨਹੀਂ ਪਹੁੰਚੇ ਉਹਨਾਂ ਤੱਕ ਅਸੀਂ ਪਹੁੰਚੀਏ। ਹਾਏ ਹਾਏ ਹਾਏ, ਹੁਣ ਸਮਝਿਆ ਗੱਲ ਨੂੰ, ਹੁਣ ਬੋਲਿਆ। ਜਿਹੜੇ ਸਾਡੇ ਬਣ ਕੇ ਟੁਰੇ ਨੇ, ਸਾਡੇ ਤੱਕ ਨਹੀਂ ਪਹੁੰਚੇ, ਉਹਨਾਂ ਤੱਕ ਅਸੀਂ ਜਾਈਏ। ਉੱਥੇ ਧੱਕੇ ਵੱਜਣੇ ਹੀ ਧੱਕੇ, ਜਦੋਂ ਜਾਣਾ ਹੀ ਨਾ, ਕਿਸੇ ਨੂੰ ਥੋੜ੍ਹੇ ਅਤੇ ਕਿਸੇ ਨੂੰ ਬਹੁਤੇ। ਮੇਰਾ ਇੱਕ ਦੋਸਤ ਹੈ ਸੁਣੀ, ਤਾਂ ਉਹ ਮੇਰੇ ਨਾਲ ਆਈ, ਉੱਥੇ ਆਖਿਆ ਜੀ ਮੈਂ ਵੀ ਜਾਣਾ। ਮੈਂ ਕਿਹਾ ਚੱਲ ਚੱਲੀਏ, ਤੁਸੀਂ ਜਾਂਦੇ ਰਹਿੰਦੇ, ਮੈਨੂੰ ਵੀ ਲੈ ਚਲੋ। ਮੈਂ ਚਲੋ, ਧੱਕੇ ਲੱਗੇ ਮੈਨੂੰ, ਕਹਿੰਦਾ ਜੀ ਬੜੇ ਧੱਕੇ ਪੈਂਦੇ ਪਏ ਨੇ, ਤੁਹਾਨੂੰ ਵੀ ਪੈਂਦੇ ਪਏ। ਅਤੇ ਮੈਂ ਕਿਹਾ ਮੈਂ ਕੋਈ ਮਾਸੂਮ ਹਾਂ, ਮੈਨੂੰ ਨਹੀਂ ਪੈਣੇ, ਮੈਨੂੰ ਵੀ ਪੈਣੇ। ਉਸ ਆਖਿਆ ਜੀ ਤੁਹਾਡੇ ਬਾਦਸ਼ਾਹ ਦੇ ਬੂਹੇ 'ਤੇ ਆਣ ਕੇ ਅਤੇ ਇੰਨੇ ਧੱਕੇ ਲੱਗਦੇ ਪਏ। ਉਹ ਮੈਂ ਕਿਹਾ ਪਾਗਲਾ, ਇਹੋ ਤਾਂ ਤੈਨੂੰ ਪਤਾ ਕੋਈ ਨਹੀਂ। ਉਸ ਆਖਿਆ ਜੀ ਫਿਰ ਮੈਨੂੰ ਸਮਝਾ ਦਿਓ, ਵਾਕਿਆ ਨਹੀਂ ਪਤਾ, ਆਇਆ ਤਾਂ ਇਮਾਨ ਤਾਂ ਮੇਰਾ ਦਰੁਸਤ ਹੈ, ਹੁਣ ਜਿਹੜੀ ਗੱਲ ਤਾਂ ਮੈਨੂੰ ਨਹੀਂ ਪਤਾ। ਮੈਂ ਫਰਮਾਇਆ ਧੱਕੇ ਨਹੀਂ। ਉਸ ਆਖਿਆ ਜੀ ਹੋਰ ਕੀ? ਮੈਂ ਕਿਹਾ ਗੁਨਾਹ ਝੜਦੇ ਪਏ। ਉਹਨੇ ਕਿਹਾ ਜੀ ਇੱਥੇ ਸਾਰਿਆਂ ਨੂੰ ਪੈਂਦਾ ਗੁਨਾਹ, ਕਿਵੇਂ ਝੜਦੇ ਪਏ? ਮੈਂ ਕਿਹਾ ਠਹਿਰ ਜਾ, ਅੱਗੇ ਆ ਤੈਨੂੰ ਵਿਖਾਵਾਂ, ਤੂੰ ਆਪ ਮੰਨੇਗਾ ਗੁਨਾਹ ਝੜਦੇ ਨੇ ਕਿ ਨਹੀਂ ਝੜਦੇ। ਲਓ ਜੀ ਉਹ ਦਰਵਾਜ਼ਾ ਜਿਹੜਾ ਬਾਦਸ਼ਾਹ ਦੇ ਜਿਹੜੇ ਗਏ ਨੇ ਉਹ ਦਰਵਾਜ਼ੇ ਦੇ ਸਾਹਮਣੇ ਜਿੱਥੇ ਜ਼ਰੀ, ਉੱਥੇ ਉੱਥੇ ਮੈਂ ਕਿਹਾ ਖਲੋ ਜਾ, ਇੱਥੇ ਖਲੋਤੇ ਰਹਿ ਕੋ 20-25 ਮਿੰਟ ਖਲੋਤੇ। ਕਹਿੰਦਾ ਜੀ ਦੱਸੋ। ਮੈਂ ਕਿਹਾ ਜੀ ਕੁਛ ਹੋਏਗਾ ਤਾਂ ਤੈਨੂੰ ਦੱਸਾਂਗਾ, ਹੋ ਲੈਣ ਦੇ ਫਿਰ ਮੈਂ ਤੈਨੂੰ ਦੱਸਣਾ ਪਿਆ। ਉਹ ਕੁਦਰਤੀ ਜੀ ਹੋ ਗਿਆ, ਇੱਧਰੋਂ ਬੱਚਾ ਲੈ ਕੇ, ਇੱਕ ਬੰਦੇ ਨੇ ਬੱਚਾ ਛੋਟਾ ਚੁੱਕਿਆ, ਇਸ ਤਰ੍ਹਾਂ ਚੁੱਕਿਆ, ਅਤੇ ਉਹ ਬੱਚਾ ਆ ਕੇ ਨਾ ਦਰਵਾਜ਼ੇ ਦੇ ਵਿੱਚ, ਉਸਨੇ ਤਵਜੋ ਯਕੀਨ ਕਰਨਾ, ਉਸ ਬੱਚਾ ਇੰਝ ਆਪਣਾ ਚਾਹਿਆ ਅਤੇ ਚਾਹ ਕੇ ਸੱਟਿਆ। ਮੈਂ ਕਿਹਾ ਵੇਖੀ, ਉਹਨੇ ਸੱਟਿਆ, ਉਹ ਬਾਦਸ਼ਾਹ ਦੀ ਜ਼ਰੀ ਨਾਲ ਸਿਰ ਲੱਗਾ, ਮੂੰਹ ਲੱਗਾ, ਲੱਗ ਕੇ ਫਿਰ ਉਹਨਾਂ ਪੈਰਾਂ ਤੋਂ ਹੀ ਪਿੱਛੇ ਆਪਣੇ ਪਿਓ ਦੀ ਝੋਲੀ 'ਚ ਆਇਆ। ਮੈਂ ਕਿਹਾ ਇਹਨੂੰ ਕਿਉਂ ਨਹੀਂ ਧੱਕੇ ਲੱਗੇ? ਇਹਨੂੰ ਨਹੀਂ ਲੱਗੇ? ਜਿਹੜੇ ਬੰਦੇ ਨੂੰ ਯਕੀਨ ਨਹੀਂ, ਤੇ ਜਿਹੜਾ ਨਹੀਂ ਬੋਲ ਸਕਿਆ, ਪੁੱਤਰ ਨੂੰ ਨਾਲ ਲੈ ਜਾਈ, ਕਿਸੇ ਛੋਟੇ ਬੱਚੇ ਨੂੰ ਨਾਲ ਲੈ ਜਾਈ, ਬਾਦਸ਼ਾਹ ਦੇ ਸੁੱਟੀ ਨਿੱਕੇ ਬੱਚੇ ਮਾਸੂਮ ਨੂੰ ਦਰਵਾਜ਼ੇ 'ਚ ਖਲੋ ਕੇ ਮੁਤਮਿਨ ਹੋ ਕੇ ਸੁੱਟ ਦਈ। ਉਹ ਉੱਥੇ ਜਾਏਗਾ, ਉੱਥੋਂ ਮੂੰਹ ਲੱਗੇਗਾ ਬੋਸਾ ਲੈ ਕੇ, ਉੱਧਰੋਂ ਬਾਦਸ਼ਾਹ ਇੰਝ ਸੁੱਟਣਗੇ, ਉਹ ਤੇਰੇ ਕਦਮਾਂ 'ਚ ਨਹੀਂ, ਉਹ ਤੇਰੇ ਹੱਥਾਂ 'ਚ ਹੀ ਆਉਣਾ, ਉਹਨੇ ਡਿੱਗਣਾ ਹੀ ਨਹੀਂ, ਉਹਨੂੰ ਕਿਸੇ ਨੇ ਕੁਛ ਹੋਣਾ ਹੀ ਨਹੀਂ, ਉਹਨੇ ਜਾਣਾ ਔਖਿਆ, ਆਉਣਾ ਬੜੇ ਆਰਾਮ ਦੇ ਨਾਲ ਹੈ। ਹਾਏ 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 ਹਾਏ! ਮੈਂ ਕਿਹਾ ਇਹਨੂੰ ਨਹੀਂ ਲੱਗੇ? ਉਹਨੇ ਕਿਹਾ ਜੀ ਵਾਕਿਆ ਹੀ ਨਹੀਂ ਲੱਗੇ। ਮੈਂ ਕਿਹਾ ਇਹਨੂੰ ਇਸ ਲਈ ਨਹੀਂ ਲੱਗੇ, ਇਹਨੇ ਗੁਨਾਹ ਕੀਤਾ ਹੀ ਨਹੀਂ। ਲਓ ਜੀ ਯਕੀਨ ਕਰਨਾ ਭਾਈ ਜਾਨ, ਤੁਹਾਡਾ ਮੇਰਾ ਬੜੀ ਦੇਰ ਦਾ ਪਿਆਰ ਹੈ। ਉਹਨੇ ਉੱਥੇ ਹੀ ਬਾਹਰ ਨਿਕਲ ਕੇ ਕਿਹਾ, ਆਲਵੀ ਸਾਹਿਬ ਮੈਂ ਸ਼ੀਆ ਹੋ ਗਿਆ, ਮੇਰੇ ਮਾਂ ਪਿਓ ਨੂੰ ਨਾ ਦੱਸੀ। ਉਹਨੂੰ ਹੁਣ ਤਾਂ ਖੈਰ ਛੱਡ ਗਏ ਨੇ, ਉਹਨੂੰ ਕੁੱਟਿਆ ਵੀ ਕਾਫੀ ਵਾਰੀ ਕਰਦਿਆਂ ਨੇ। ਉਹ ਹਨੇਰਾ ਜਿੱਥੇ ਹੋਵੇ ਨਾ ਉੱਥੇ ਕਮੀਜ਼ ਲਾ ਕੇ ਮਾਤਮ ਵੀ ਕਰਨ ਲੱਗ ਪਿਆ ਜੀ, ਪਰੋਂ ਵੀ ਕੱਢਿਆ ਕਈ ਵਾਰੀ। ਹੁਣ ਉਹਦਾ ਕੰਮ ਹੈ ਮਾਸ਼ਾ ਬੱਚਿਆਂ ਲੈ, ਮੈਨੂੰ ਕਹਿੰਦਾ ਜੀ ਸਿੱਧੇ ਰਾਹ 'ਤੇ ਲੈ ਆਉਂਦਾ। ਉਹ ਮੈਂ ਕਿਹਾ ਬਸ ਇਹ ਸਾਈਂ ਉਹਨੂੰ ਹੀ ਬੁਲਾਉਂਦੇ ਨੇ ਜਿਹੜਾ ਸਾਈਆਂ ਨੂੰ ਪਸੰਦ ਹੋਵੇ, ਨਹੀਂ ਤਾਂ ਬੜੇ ਹੀ ਫਿਰਦੇ ਪਏ ਨੇ ਇੱਥੇ। ਸਾਈਆਂ ਦਾ ਬਣਤ ਸਹੀ ਨਾ ਯਾਰ, ਮੁਕਾਮ ਤਾਂ ਦੇਖੀ ਨਾ। ਬਾਦਸ਼ਾਹ ਫਰਮਾਉਂਦੇ ਨੇ, ਹਾਏ ਹਾਏ ਹਾਏ, ਹਾਦੀ ਫਰਮਾਉਂਦੇ ਨੇ ਇਸ ਨੂੰ ਸਾਫ਼ ਕਰਕੇ। ਬਾਦਸ਼ਾਹ ਫਰਮਾਉਂਦੇ ਨੇ ਜਿਹੜੇ ਵੇਲੇ ਸਾਡੀ ਚੌਖਟ ਚੁੰਮ ਕੇ, ਹਾਏ ਹਾਏ, ਆਦੀ ਫਰਮਾਉਂਦੇ ਨੇ ਕੀ ਸਮਝਿਆ ਜੀ, ਘਰੋਂ ਚੱਲਣਾ, ਏਡਾ ਪੰਧ ਕਰਨਾ, ਥੱਕ ਟੁੱਟ ਕੇ, ਏਡਾ ਬੱਚੇ ਧੀਆਂ ਬਹਿਣਾ ਆਰਾਮ ਛੱਡ ਕੇ। ਹਾਦੀ ਫਰਮਾਉਂਦੇ ਨੇ ਕੀ ਸਮਝਿਆ, ਇੱਥੇ ਜਿਸਲੇ ਆਉਣਾ ਅਤੇ ਆ ਕੇ ਲੋਹੇ ਦੀ ਗੋਟ ਚੁੰਮਣਾ,
मासूम फरमेंदन तेनु पत्ता ही नहीं एडे पांद करके लोहे दी गोट चुम्मन आना आदि फरमेंदन बजाहिर तेनु लोहे दी गोट दिती लोहे दे गोट नहीं होंदी मैं रजा दे हाथ चुम्मदा ईमान आला बंदा बोले एडा पांद करके लोहे दी गोट चुम्मन आना डन फरमाने बादशाह दा पेशवा फरमेंदन मेरी जड़े वेले चौखट चुम के हाथ चुम के आदि फरमेंदन ए मुसाफा ते ए हाथ चुमना ही उसले जिस वेले हर गुनाह तेरा झड़ गया हाय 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 आदि फरमेंदन फिर चुम के जड़े वेले बाहर निकलना कैसी तेरी जिंदगी है पेशवा फरमेंदन मेरे हरम चो जड़े वेले अंदरों सलाम करके हैं चुम के जरी सलाम करके बाहर निकलना मासूम फरमेंदन वो वक्त दा तैनू नहीं पता उस वेले तू गुनाहां तू इंज पाक निकलना है जिवें मां दे शिकम चू बच्चा गुनाह भाई ये तेरे पेशमामां दा मुकाम है भाई ये तेरे हाथियां दा मुकाम है बाबा जी एक आखरी गल तुहाडी नजर पे करना एक आलम दीन है तो दुआ मंगदा हर नमाज दे बाद खुदाया जिंदा होवां जिंदा अपनी जिंदगी विच जन्नत दे खिते दी सैर करां जिंदा होके और उत्थे जन्नती लोगां दी मैं ज़ियारत करां फिर मैनूं मौत आवे हर नमाज दे बाद एही दुआ बाबा जी देर गुजर गए हर नमाज दे बाद दुआ मंगे खुदाया मौत ना देवी उतनी देर तक मैं जिंदा होवां अपनी जिंदगी विच जिंदा जन्नत दे खिते दी सैर करां अखां वेखण जन्नत कैसी होंदी फिर उत्थे जन्नती लोगां दी मैं ज़ियारत भी करा फिर मैं पिछे मौत आ जाए हर नमाज दे बाद दुआ मगरब ते इशा दी एक बारी नमाज पढ़ी ये दुआ मंग के सम गया बादशाह आन के फरमाया उठ भाई जी बादशाह फरमाया के दुआ मंगना है उस आखिया जी मौला मेहरबानी फरमाया पहले तारफ करवाया फरमाया मैं तेरा अठवां इमाम हां उस आख्या फिर बिस्मिल्लाह बादशाह फिर तुम दसन की लड़ नहीं जो तुम्हें यह पता कि दुआ मंगना फिर तुम अगला भी पता है दुआ केड़ी मंगना हाय हाय मासूम फरमाया फिर तेरी दुआ कबूल हो गई केड़ी मंगना उस आख्या बादशाह जिंदा अपनी जिंदगी च आखिरी बात जुबान तेरी आखिरी बंदे तक हिलनी जिन्हों के दिल चली वसदा जिंदा होव अपनी जिंदगी च जन्नत के खिते की सैर करा जिंदा जिंदा उत्थे जन्नती लोगों की ज़ियारत करा मासूम फरमाया तेरी दुआ कबूल हो गई उस आगे मौला ज़ियारत की नहीं मासूम फरमाया ए सवेरे उठी तो सवेरे उठ के मेरे हरम च चले जाई जन्नत के खिते की सैर भी कर लई मेरी कबर का तवाफ करने वाले जन्नती लोगों की ज़ियारत भी कर लई अल्लाह जिंदगी कर बने तो भाई बेवारस तो नहीं तू बड़ा औखा लत्था है जीने जुल जनात एक सत्तर आखां तुहाडी नगरी दे विच तुसां मेरियां ढेर मजलसां सुनियां एक सत्तर तुहाडी नगरी च आखन लगा लत्थन दे बाद इतना मारिया है अली दिया धीया नू लोकां जेड़ा खून लुड़दा आया बीबियां दा पर्दा बनदा आया हर बंदे गल ही नहीं समझी मैं की पढ़दा वाह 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 बई वाह मसाहिब दे आशिक लोग बैठे हो थोड़े बच्चों की जिंदगी होने बई मैं बिस्मिल्लाह मौला मातम कबूल करी अकबर दा बाबा इज्जत ज्यादा ने भी जी मेरा सरदार मैं बिस्मिल्लाह कर रहा बिल्कुल कोलो आख्या ने हुक्म दिता ने अल्लाह अकबर मैं तो पूछया चेला में उन्हें कह जी बड़ा पड़ गए गरीब तो थोड़ा जा लहना सुना आने वाले साल पता नहीं गरीब दे चेलम ते कौन हो गए तू तो पूरे दिन ते मनाई बैठा ना चेलम भी ते पंजी ते बाई ते तेई सारे पूरे दिन हां साल दे बाद भैन आके चेलम कीता
करबला मजबूरी आई है जड़े दिन तू मनाई बैठा है ना इन्हों दिन पूरे दिन पहली पेशी अली जरा चेला माए उस दीवार शराबी सामने तेरा भला हो किसी गमी च ना रोवे बच्चे की जिंदगी हो जाए हाय हाय गल नहीं मुक गई भाई जान कातिल जज बन के केस पे लड़ता है हाय चौथे पहार दा एक जुमला पढ़दा त्राए हिस्से छोड़ के चौथे पहार दा चेलम है काफी पढ़ गया साल दी मेहनत है मेरे फिरावां दी अल्लाह अकबर इस घर नाल कोई नाता जिदा याद करन मैं हाजिरा भला उन्हें खुदा जानदा है केड़ा केड़ा दुख तन मैं सुनावा केड़ा केड़ा दुख सतवंजा मिनट ना जीन तेरे है ना जमीन तेरे वाह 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 मंग लही मंग लही मंग लही मंग लही आ जेड़े वेले अगे दिया कहानियां पिछे निकल गईया ने हाय इस हाय दा मुल कबर च पै जा सी आ जेड़ी हाय कीती ओ ना एडी सोहनी इस हाय दा कबर च पता लगना ही है केड़ी कीमती तेरी हाय खुदा जान जी बाबा जी अल्लाह अकबर सुना ने आदा अगजी मुकद्दरन एक दी लाश ते तीरन दूजे दा तीरा ते जनाजा मुकद्दर तो देखो ना हाँ हाँ एक दी लाश ते तीर हसने मुजतबा दे जनाजे ते तीर एक दा तीरा ते जनाजा ये बाद भी मुकद्दर हद मुक गई तो भैणा नू नेज़ियां नाल उठाया गया वाह वाह उसले उठियां जेड़े वेले चोलियां दे रंग ही तब्दील हो गया जेड़ा बंदा सोच बैठा है तेरे डर तो मसाइब नहीं पड़ते खुदा जानता कब्रे हुसैन ते हाथ है तेरे डर तो मसाइब नहीं पड़ते जो उलमा मसाइब लिखे हाँ हाँ बारवा फरमेंद है पता ही कोई नहीं खुदा जानता तेरे डर तो मसाइब नहीं पड़ते एक रवायत च मैं इवें पढ़िया है जनाब सकीना नौ वारी बाबे दे कोल आए नौ वारी कुछ दे प्यो कोल नौ वारी आए इस कुत्ते ने नौ वारी तमाचिया ना ली उठाई जे सही बाबा जी रवायत सुन दो ते सही रवायत मैं इंज पढ़िया है ये जालिम जरब मार के धी सामने नचता ते हकला मार के आता सत अपने अब्बास नूं साध अपना अकबर मेरा तो यार कतलां ते गल्लां मुक जांदियां ना धीआं आ जांदे अगले छड्ड के टुट जांदे ने असीं लोकां दे बूहां ते वेख्या धीआं भैणां मेला गईआं उहनां कतल छड्ड दित्ते तू की मुसलमान सां तू की कलमा पढ़िआ की तैनूं कलमे ने फायदा देवणा है हाँ हाँ खुदा जानता है मेरी जुबान सड़ जाए अगर मैं तेरे रुआमन वास्ते गलत आखा ये बेगैरत ऐलान करके आदा छेती मार दियो जुमे दी नमाज नू देर पई होगी बंदा बड़ा बहादुर है जदी हाय नहीं पे निकलनी बड़ा बहादुर का बंदा है ऐ तेरिया नमाजा ने रसूल दे पुत्र नू मार के जुमे पे पढ़ना है ख्याल तो कर यार मरना नहीं हो मत्थे नहीं हो लगना
ਸ਼ੀਆ ਏ ਸ਼ੀਆ ਰਹੀ, ਕਿਤਾਬਾਂ ਨੂੰ ਛੱਡ ਸੁਣੀ ਏ ਸੁਣੀ ਰਹੀ, ਖਿਆਲ ਤਾਂ ਕਰ ਮੁਹੰਮਦ ਦੇ ਪੁੱਤਰ ਦਾ ਜਨਾਜ਼ਾ ਧੁੱਪ 'ਤੇ ਪਿਆ ਹੋਵੇ, ਤੂੰ ਆਪਣਿਆਂ ਦੀਆਂ ਕਬਰਾਂ 'ਤੇ ਛਿੜਕਾ ਕਰਦਾ ਪਿਆ, ਮੁਹੰਮਦ ਤੇਰੇ 'ਤੇ ਰਾਜ਼ੀ ਹੋਏਗਾ ਨਾ। ਹੈ ਰਸੂਲ ਦੇ ਪੁੱਤਰ ਦਾ ਜਨਾਜ਼ਾ ਬੇਗੋਰੋ ਕਫਨ ਪਿਆ ਹੋਵੇ ਅਤੇ ਧੀ ਧਰੋਈਆਂ ਦਿੰਦੀ ਹੋਵੇ, ਉਹ ਮੇਰੇ ਪਿਓ ਨੂੰ ਲੋਕਾਂ ਮਾਰ ਦਿੱਤਾ, ਤੂੰ ਆਪਣਿਆਂ ਦੀਆਂ ਕਬਰਾਂ 'ਤੇ ਛਿੜਕਾ ਕਰਦਾ ਫਿਰਨਾ। ਇਹ ਨਬੀ ਦੇ ਮੱਥੇ ਲੱਗਣ ਵਾਲੇ ਕੰਮ ਨਹੀਂ, ਇਹ ਮੁਹੰਮਦ ਰਾਜ਼ੀ ਹੋਏਗਾ ਤੇਰੇ 'ਤੇ ਜੋ ਮੇਰੀ ਔਲਾਦ। ਅੱਲਾ ਤੇਰੀ ਜ਼ਿੰਦਗੀ ਕਰੇ, ਉਹ ਖੁਦਾ ਤੇਰਾ ਪੁਰਸਾ ਕਬੂਲ ਗਾ ਬਾਬਾ ਜੀ। ਖਿਆਲ ਤੇ ਕਰ ਯਾਰ, ਸਾਡੇ 'ਚ ਆਣ ਕੇ ਬਹਿ ਤੇ ਸਹੀ, ਪੁੱਛ ਤਾਂ ਸਹੀ ਕੀ ਹੋਇਆ। ਅੱਲਾ ਜ਼ਿੰਦਗੀ ਕਰੀ, ਆ ਲੈ ਗਿਆ ਪਿਓ ਲੈ ਗਿਆ ਤਾਂ ਧੀ ਨੂੰ ਨਜ਼ਰ ਨਹੀਂ ਆਇਆ। ਆ ਫੁੱਫੀ ਦੇ ਨੇੜੇ ਆਣ ਕੇ ਆਦੀ, ਅੰਮਾ ਮੈਨੂੰ ਬਾਬਾ ਨਹੀਂ ਉਹ ਦਿਸਦਾ, ਮੈਂ ਚੱਲੀ ਹਾਂ ਆਪਣੇ ਬਾਬੇ ਨੂੰ ਲੱਭਣ, ਲਸ਼ਾਲਾ ਸੁਣ ਲੈ ਤਾਂ ਮੈਂ ਪੜ੍ਹ ਲਾਂ। ਬੀਬੀ ਆਦੀ, ਪੁੱਤਰ ਨਾ ਜਾ, ਫੌਜਾਂ ਦੀ ਭੀੜ ਏ। ਆਦੀ ਅੰਮਾ ਚੱਲ ਨਹੀਂ ਜਾਂਦੀ, ਇੱਕ ਗੱਲ ਤਾਂ ਦੱਸ, ਜਿੱਥੇ ਤੇਰੇ ਪਿਓ ਨੂੰ ਮਸਜਿਦ ਕੂਫਾ 'ਚ ਜ਼ਰਬ ਲੱਗੀ ਸੀ, ਅੰਮਾ ਨੱਸ ਨੱਸ ਕੇ ਦਰਵਾਜ਼ੇ ਤਾਈਂ 9 ਵਾਰੀ ਕਿਉਂ ਗਈ ਸੀ? ਅੰਮਾ ਤੇਰੇ ਪਿਓ ਨੂੰ ਇੱਕ ਜ਼ਰਬ ਲੱਗੀ ਸੀ, ਮੇਰੇ ਪਿਓ ਦੇ ਜ਼ਖਮਾਂ 'ਚੋਂ ਹਵਾ ਲੱਗਦੀ ਪਈ ਹੈ। ਅੰਮਾ ਕੋਈ ਮੇਰੇ ਪਿਓ ਨੂੰ ਪੱਥਰ ਮਾਰਦਾ ਪਿਆ, ਕੋਈ ਮੇਰੇ ਪਿਓ ਨੂੰ ਨੇਜ਼ਾ ਮਾਰਦਾ ਪਿਆ। ਉਹ ਬਾਬਾ ਮੰਗ ਲਈਆਂ ਮੰਗ ਲਈਆਂ ਮੰਗ ਲਈ, ਜ਼ਿਆਦਾ ਦੇਰ ਨਹੀਂ ਪੜਨਾ, 2 ਵੈਣ ਕਰਨੇ ਨੇ, ਮੰਗ ਲਈ ਜੇ ਮੰਗਣ ਆਇਆ ਬੈਠਾ ਤਾਂ ਮੰਗ ਲਈ। ਜਿਹੜੀ ਨੇਕ ਦੁਆਈ ਰੱਖ ਖਾ ਦਿਲ 'ਚ, ਤੇਰੀ ਪੂਰੀ ਕਿਵੇਂ ਨਹੀਂ ਹੁੰਦੀ? ਐ ਅੱਖ ਵਸੇ ਤੇ ਮੰਗੀ ਨਾ ਸਾਈਂ ਮੇਰੀ, ਇਹ ਪੂਰੀ ਕਰੋ, ਤੇਰੀ ਪੂਰੀ ਕਿਵੇਂ ਨਾ ਹੋਵੇ? ਬੀਬੀ ਆਦੀ, ਅੱਛਾ ਪੁੱਤਰ ਚਲੀ ਤੇ ਜਾ, ਤੇ ਲੇਕਿਨ ਮੈਨੂੰ ਦੱਸ ਤੇ ਸਹੀ, ਇਹ ਜਾਨੀ ਕਿਉਂ ਹੈ? ਮੈਨੂੰ ਦੱਸ ਤੇ ਜਾਨੀ ਕਿਉਂ ਹੈ ਬਾਬੇ ਤੱਕ? ਇਹ ਹੁਣੇ ਤੇ ਤੈਨੂੰ ਮਿਲ ਕੇ ਗਿਆ, ਇਹ ਹੁਣ ਕਿਉਂ ਜਾਨੀ ਪਈ? ਆਦੀ ਅੰਮਾ, ਮੈਂ ਇਸ ਵਾਸਤੇ ਜਾ ਰਹੀ ਹਾਂ, ਮੈਂ ਸੁਣਿਆ ਇੱਕ ਦਫ਼ਾ ਯਹੂਦੀਆਂ ਹਮਲਾ ਕਰ ਦਿੱਤਾ ਨਬੀਆਂ ਦੇ ਸਰਦਾਰ 'ਤੇ। ਇੱਕ ਮਜ਼ਦੂਰ ਨੇ ਆਣ ਕੇ ਦੱਸਿਆ, ਮੁਹੰਮਦ ਦੀ ਧੀ ਤੇਰਾ ਮੇਰਾ ਮਜ਼ਹਬ ਇੱਕ ਨਹੀਂ ਹੋ, ਉਹ ਬਾਜ਼ਾਰ ਦੇ ਚੌਂਕ 'ਚ ਤੇਰੇ ਬਾਬੇ ਨੂੰ ਮਾਰਦੇ ਪਏ ਨਾ। ਅੱਲਾ ਤੇਰਾ ਸਿਰ ਦਾ ਪੁਰਸਾ ਕਬੂਲ ਕਰੇ, ਇਸ ਪੁਰਸੇ ਦਾ ਕਬਰ 'ਚ ਪਤਾ ਲੱਗ ਸੀ ਆਈ ਹੈਂ, ਉਹ ਮਾਰਦੇ ਪੈਣ ਕੋਈ ਬਸ ਲੱਗਦਾ ਹੀ ਲਾ। ਅੰਮਾ ਮੈਂ ਸੁਣਿਆ ਦਾਦੀ ਬੁਰਕਾ ਪਾ ਕੇ ਬਾਜ਼ਾਰ 'ਚ ਆ ਗਈ ਸੀ, ਐਂ ਅੰਮਾ ਪਿਓ ਮਰੀਂਦੇ ਪਏ ਹੋਵਣ, ਧੀ ਜਿਹੜੀ ਵੀ ਪਰਦੇਦਾਰ ਹੋਵੇ ਆ ਜਾਂਦੀ ਨਾ, ਹੈ ਅੰਮਾ ਜਿਹੜੇ ਵੇਲੇ ਵਹਿੰਦੀ ਇਸ ਵਾਸਤੇ ਪਈਆਂ। ਦਾਦੀ ਬਾਹਰ ਆਈ ਆਈ, ਯਹੂਦੀਆਂ ਦੇ ਸਰਦਾਰ ਦੀ ਦੀਦ ਪਈ ਰਈਅਤ ਨੂੰ, ਆਖਦਾ ਛੱਡ ਦਿਓ ਨਾ ਮਾਰਿਓ ਨਬੀ ਨੂੰ, ਛੱਡ ਦਿਓ। ਹੁਣ ਆਖਿਆ ਆਪ ਆਖਿਆ ਮਾਰਾ, ਆਖਦਾ ਛੱਡ ਦਿਓ ਫਿਰ ਮਾਰਾਂਗੇ, ਆਖਦੇ ਹੁਣ ਨਹੀਂ ਮਾਰਨ ਦਿੰਦਾ, ਆਖਦਾ ਹਯਾ ਕਰੋ। ਉਹ ਧੀ ਸਾਹਮਣੇ ਆ ਗਿਆ, ਅੰਮਾ ਮੈਂ ਜਾ ਇਸ ਵਾਸਤੇ ਰਹੀ ਹਾਂ, ਮੈਂ ਕੋਲ ਬਹਿ ਜਾਂਗੀ, ਅੰਮਾ ਜਿਹੜਾ ਮਾਰਨ ਆਏਗਾ ਮੈਂ ਆਖਸਾਂਗੇ ਇਹਦੀ ਮੈਂ ਧੀ ਹਾਂ, ਮੇਰੇ ਬਾਬੇ ਨੂੰ ਨਾ ਮਾਰ। ਬੀਬੀ ਹਾਂ ਨਾ ਲਾ ਗਿਆ ਦੀ, ਪੁੱਤਰ ਉਹ ਯਹੂਦੀ ਸਨ, ਇਹ ਮੁਸਲਮਾਨ ਹੈ ਨਾ, ਇਹਨਾਂ ਤੈਨੂੰ ਵੀ ਮਾਰਨਾ ਹੈ, ਇਹਨਾਂ ਤੇਰੇ ਬਾਬੇ ਨੂੰ ਵੀ ਮਾਰਨਾ ਹੈ। ਵਾਹ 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 ਵਾਹ, ਤੁਹਾਡਾ ਭਲਾ ਹੋਵੇ, ਉਹ ਕਿਸੇ ਗਾਮੇ 'ਚ ਨਾ ਰਹੋ, ਬੱਚਿਆਂ ਦੀ ਜ਼ਿੰਦਗੀ ਹੋਵੇ, ਇਹਨਾਂ ਤੈਨੂੰ ਵੀ ਮਾਰਨਾ ਹੈ। ਨਹੀਂ ਅੰਮਾ ਮੈਂ ਜਾਣਾ ਜ਼ਰੂਰ ਹੈ। ਲਓ ਇੱਕ ਵੈਣ ਸੁਣ ਲਓ, ਜਨਾਬੇ ਫਿਜ਼ਾ ਨੂੰ ਆਖਿਆ ਲੈ ਜਾ ਮੇਰੀ ਧੀ ਨੂੰ ਲੈ ਜਾ। ਤੁਰ ਪਈ ਸੱਜੇ 'ਤੇ, ਤੁਰਦੀ ਬਾਬਾ ਨਹੀਂ ਲੱਭਦਾ, ਖੱਬੇ 'ਤੇ ਤੁਰਦੀ ਭਾਈ ਜਾਨ ਬਾਬਾ ਨਹੀਂ ਲੱਭਦਾ, ਇੱਕ ਕਜ਼ੀਆ ਹੋ ਜਾਏ ਨਾ ਇੱਕ, ਹੈਂ ਇੱਕ ਕਜ਼ੀਆ ਤੇਰੇ ਬੱਚਿਆਂ ਦੀ ਜ਼ਿੰਦਗੀ ਹੋਵੇ, ਸਿਹਰੇ ਵੇਖੇ ਹੈਂ। ਮੈਨੂੰ ਇੱਕ ਗੱਲ ਦਾ ਜਵਾਬ, ਅੱਲਾ ਨਾ ਕਰੇ, ਅੱਲਾ ਨਾ ਕਰੇ, ਅੱਲਾ ਨਾ ਕਰੇ, ਇੱਥੇ ਬੰਦਿਆਂ ਦੇ ਵਿੱਚ, ਉੱਥੇ ਥੋੜ੍ਹਾ ਦੂਰ ਚਲਾ ਜਾਏ ਨਾ, ਇਸ ਪੁੱਤਰ ਨੂੰ ਤੂੰ ਨਾ ਦਿਸੇ, ਇਹਦੀ ਹਾਲਤ ਵੇਖੀ ਕੀ ਹੁੰਦੀ, ਇਹਨੂੰ ਸਾਰਾ ਜਹਾਨ ਵੀ ਤਸੱਲੀ ਦਏਗਾ ਨਾ, ਇਹ ਆਖੇਗਾ ਨਹੀਂ ਮੈਨੂੰ ਮੇਰਾ ਬਾਬਾ ਲੱਭ ਦਿਓ। ਅੱਲਾ ਜਾਣਦਾ, ਇੱਕ ਸ਼ਾਮੀ ਨੂੰ ਬੀਬੀ ਪੁੱਛਿਆ ਮੇਰਾ ਬਾਬਾ ਵੇਖਿਆ ਈ, ਉਸ ਬੇਗੈਰਤ ਨੇ ਮੂੰਹ 'ਤੇ ਚਾਟ ਮਾਰੀ ਹੈ,
इंज मारी है बीबी दे रुखसारे तो गुलाबी अतर दे कतरे जमीन दे आ गए। और बड़ी देर तक बीबी इंज रुखसारा ही मलदी रह गई है। ए जालम टुर जी बाबा जी बाबा जी बाबा तो अल्लाह तेरा पुरसा कबूल करे। ओ जिंदगी ओ ने मैं बिस्मिल्ला करा खुदा जानदा धियां दे परदे ओने दो बहन करने जिंदगी दा पता नहीं जनाजियां च देरां हो ही जांदियां बाबा जी जनाजे होण ते देरां हो जांदियां ने तुसी वेखदे नहीं जनाजे उठण ते कोई बंदा आण के आदा रोक लो मैनू किसे दस्या ओदी धी आ गई है कोई आखदा रोक लो दूर तो भैण आंदी पई दे ओ मैं बिस्मिल्ला चेलम ते आया बैठा है मजलूम दे मता भैणा जड़ियां श्याम गईयां न वलियां दियां होए मैं गरीब दे च जी बाबा मौला तेरा मातम जी बाबा अजरो कमन अल्लाह अकबर दा बाबा पुरसा कबूल करी मैं बिस्मिल्ला करा जी ओ जवानियां माणे जी भला ओने बिस्मिल्ला करा। अच्छा चलो होर करीब आ जाना प्यो दे नेड़े आ गई जिवें आई आ गई जिवें पहुंची मैं सारियां गल्लां छोड़ दित्तियां एक वैण करन लगा आ गई जिवें आई ए बच्चियां दी फितरत च जेड़े बच्चे नाल ज्यादा तुहाडा प्यार है ना हुणे मजलस मुकेगी ते घर जाना जेड़े बच्चे नाल बहुता प्यार है उन्हें तुहाडे कोल आउणा उन्हें आके कहना बाबा तू बाहर चला गया तेरे बाद उन्हें मैनू मारिया ओहदे कोल मैं आशा जावेगा तो वेख ले हुणे जिहदे नाल ज्यादा प्यार होएगा भरा नाल होएगा तो भैण भरा नूं आखेगा किधर गया सैं उन्हें पिछे मैनू मारिया आ हुसैन की धी भी छोटी प्यो नेड़े आण गया दी बाबा मैं एक जालम नू तेरा पुछया वेख उन्हें मैनू किन्ना मारिया आ बाबा वेख ला मेरे रुख सारे फट गए नी बाबा वेख इस बगैरत जी बाबा इस बगैरत मैनू किन्ना मारिया हुसैन हां नाल इंज लाया अल्लाह जानदा अजा प्यार प्या करदा गरीब अजा प्यार होर करीब आ जावा या कंड पिछू शिमर आया है मैनू ए मैंबर की कसम है मैं बड़िया ही सत्रां छड़ दित्तियां शाम आउंदी पई एक वैण करन लगा है कंड पिछू आण के ना ये बेगैरत आदा हुसैन ये की लगदी आई हाय हाय शबीर में रात पूंजीए ते रात पूंज के ऐ सतर समझी बाबा जी धी दे सामने हुसैन ने पढ़िया इन्ना लिल्ला वाह वाह किसे धी सामने आयत पढ़ी वेखी धी मर जाएगी खुदा जानदा ते परदेस च आयत पढ़ना बीबी आदि बाबा है फरमाया मेरा काते लागे अदा के लगदी गरीब अदा मेरी धी है अदा क्यों सदे आई सैयद अदा खुदा तेरे ते लानत करे औखे वेले धियां सड़ी दियां ये आप ही आ बंदियां अदा टोरना है या मैं टोरा मैं बिस्मिल्ला करा ये सत्तर तुहाडी नजर करना चाहना बड़े पुराने आजादार हो टोरना है या मैं टोरा शबीर अदा कंड कर ला ये भी साढ़े वेड़े की बतूल आई आए आए शिमर आदा मैं कंड वला लई आदा मैनू डर हा कोई ना अकबर ते अब्बास ते बाद जंग मुख गई आई आदा वाकई मैं देखिया हुसैन धी बड़ी औखी उठाई जेड़ा बंदा आदा मेरी कबूल नहीं होंदी झोली पिलाई शिमर आदा मैं वेखिया शबीर आदा पुत्र टुर जां आदा बच्ची निकियां निकियां बाई छाइयां इंज अपने प्यो दे गल पा लई शिमर आदा उस वेले करबला दे शहीदां दियां लाशां तड़फदियां जेड़े वेले हुसैन इक बांधी दी कढदा धी दूसरी पैंदी आई आदा एक बां कढदा धी दूसरी पैंदी आई आदा एक कढदा त दूसरी बां क्या दी आई मैनू ना टोर मैं तेरे हाथ पैर बने जा वे बाबा मैं तेरी गर्दन ते गर्दन दे जा वे बाबा मैनू ना टोर बाबा मैं तेरे कतल दी गवाह बनना है आदि बाबा मैनू ना टोरे जरबा मरे सी मैं गिणदी राजा आदि बाबा मैं अल्लाह दी अदालत जाग सा जरबा मारदा रिहा है मैं सामने आज जी बाबा जी बाबा जी बाबा जी जी
ਓ ਜ਼ਿੰਦਗੀ ਜੀ ਬਿਸਮਿਲ੍ਲਾ ਕਰਾਂ ਕਿਸੇ ਗਮੇ ਚ ਨਾ ਰੋਵੇ ਆਦਾ ਇੱਕ ਮੈਂ ਫਿਰ ਆਖ ਦੇਣਾ ਅੱਲਾ ਜਾਣਦਾ ਹੈ ਜਿਹਨੂੰ ਮੰਗਣ ਦਾ ਵਾਲਾ ਆਉਂਦਾ ਹੈ ਸ਼ਿਮਰਾ ਦਾ ਮੈਂ ਡਿੱਠਣਾ ਹੁਸੈਨ ਧੀ ਦੀ ਇੱਕ ਬਾਂਹ ਕੜਦਾ ਧੀ ਦੂਸਰੀ ਪਿਓ ਤੇ ਗੱਲ ਪੈਂਦੀ ਆਈ ਅਜੀ ਵੇ ਬਾਬਾ ਮੈਨੂੰ ਨਾ ਜੋਰ ਮੈਂ ਤੇਰੇ ਹੱਥ ਪੈਰ ਬਣੇ ਸਾਂ ਸਤਰ ਸੁਣ ਲਏ ਤੇ ਕਬਰ ਤਈ ਰੋਣ ਆਈ ਆਦਾ ਪਿਓ ਨੂੰ ਆਦੀ ਪਈਏ ਮੈਨੂੰ ਪਿਆ ਦੇ ਟੁਰ ਜਾ ਮੈਨੂੰ ਦੱਸ ਤੈਨੂੰ ਛੱਡ ਕੇ ਮੈਂ ਕਿਤੇ ਵੰਜਾ ਆਦੀ ਬਾਬਾ ਵਤਨ ਦੂਰ ਆਦੀ ਵੇ ਬਾਬਾ ਤੇਰੇ ਸਾਹਮਣੇ ਕਾਤਲ ਖਲੋਤਾ ਹੈ ਆਦਾ ਧੀਆਂ ਛੋੜ ਕੇ ਜੀ ਬਾਬਾ ਜੀ ਬਾਬਾ ਸਿਰ ਝੁਕਾ ਲਈ ਜਿਹੜਾ ਬੰਦਾ ਆਦਾ ਮੈਨੂੰ ਰੋਵਣ ਨਹੀਂ ਆਉਂਦਾ ਜਾਂ ਰੋਵਣ ਵਾਲੀ ਸ਼ਕਲ ਬਣਾ ਲਈ ਆਦਾ ਟੋਰ ਦੇ ਨੀ ਤਾਂ ਮੈਂ ਟੁਰੇ ਸਾਂ ਤੇ ਮੈਂ ਹਯਾ ਨਾ ਕਰੇ ਸਾਂ ਮਰ ਕਈ ਨੀ ਮੰਨਣਾ ਗੱਲ ਮੇਰੀ ਸੁਣ ਲਵਿਆ ਹੈ ਜੇ ਉੱਠ ਕੇ ਮਾਤਮ ਕਰਨਾ ਹੈ ਸ਼ਿਮਰਾ ਦਾ ਮੇਰੇ ਸਾਹਮਣੇ ਹੁਸੈਨ ਧੀ ਦੀਆਂ ਦੋਹੇ ਬਹਾਂ ਨੱਪ ਲਈਆਂ ਆਦਾ ਇਵੇਂ ਔਖੀਆਂ ਜੁਦਾ ਕੀਤੀਆਂ ਤੇ ਜੁਆ ਕਰਕੇ ਆਦਾ ਅੰਮਾ ਫਿਜ਼ਾ ਲੈ ਲੈ ਜਾ ਮੇਰੀ ਧੀ ਨੂੰ ਅੱਲਾ ਜਾਣਦਾ ਹੈ ਮੋਜਦਾ ਦੇਖੀ ਹੁਣ ਰੁੱਲੀ ਹੋਈ ਸੈਣ ਦਾ ਫਿਜ਼ਾ ਦੀਏ ਮੈਂ ਚਾ ਲਿਆ ਟੁਰ ਪਈਆਂ ਫਿਜ਼ਾ ਦੀਏ ਸੱਤਵੇਂ ਕਦਮ ਤੇ ਆਈਆਂ ਮੇਰੀਆਂ ਅੱਖਾਂ ਨਾ ਹੋਵੇ ਨਾ ਮੈਂ ਨਾ ਵੇਖਾਂ ਅਜੇ ਸੱਤਵਾਂ ਕਦਮ ਚਾਇਆ ਹੁਸੈਨ ਦੀ ਧੀ ਨਿੱਕੇ ਨਿੱਕੇ ਹੱਥ ਮੇਰੇ ਸਾਹਮਣੇ ਜੋੜੇ ਆਦੀ ਦਾਦੀ ਮੈਂ ਯਤੀਮ ਪਈ ਹੋਣੀ ਆ ਆਦੀ ਦਾਦੀ ਮੈਂ ਗਰੀਬ ਪਿਓ ਦੀ ਧੀ ਆ ਆਦੀ ਦਾਦੀ ਮੈਂ ਪਰਦੇਸੀ ਪਿਓ ਦੀ ਧੀ ਆ ਆਦੀ ਦਾਦੀ ਮੈਂ ਮੁਸਾਫਿਰ ਪਿਓ ਦੀ ਧੀ ਆ ਆਦੀ ਦਾਦੀ ਮੈਂ ਡਰਾ ਹੈ ਕੋਈ ਨਹੀਂ ਗਿਆ ਆਦੀ ਦਾਦੀ ਅੱਲਾ ਦਾ ਨਾ ਇੱਕ ਕੰਮ ਕਰਨਾ ਹੈ ਦਾਦੀ ਮੈਨੂੰ ਲਹਾੜੇ ਫਿਜ਼ਾ ਦੀਏ ਮੈਨੂੰ ਤਰਸ ਆ ਗਿਆ ਫਿਜ਼ਾ ਦੀ ਮੈਂ ਲਹਾੜ ਤਾਂ ਹੈ ਅਜੀ ਇਧਰੋਂ ਬੀਬੀ ਦੌੜੀ ਏ ਉਧਰੋਂ ਸਿਮਰ ਟੁਰਿਆ ਏ ਅੱਲਾ ਜਾਣਦਾ ਏ ਅਦਾ ਮੈਂ ਡਿੱਠਾ ਏ ਖੁਦਾ ਜਾਣਦਾ ਏ ਦੌੜਦੀ ਆਈਏ ਮਾਤਮ ਕਰਜ ਕਰ ਸੰਗਨਾ ਏ ਅਦੀ ਤੂੰ ਬੱਚੀ ਦੌੜ ਪਈਏ ਅੱਲਾ ਜਾਣਦਾ ਏ ਅਦਾ ਤੂੰ ਸਿਮਰ ਟੁਰ ਪਿਆ ਏ ਅਦੀ ਟੁਰਦੀ ਆਈਏ ਬਾਬੇ ਦੇ ਨੇੜੇ ਲੱਗੀ ਆਈਏ ਬੇਸ਼ਕ ਲਾਇਓ ਜਨਾਜ਼ਾ ਅਦੀ ਜੀ ਬਾਬਾ ਮੋਮਿਨਾ ਦਿਨ ਵਾਲਾ ਅੱਲਾ ਜਾਣਦਾ ਹੈ ਆਦਾ ਤੂੰ ਬੱਚੀ ਟੁਰ ਪਈਏ ਆਦਾ ਉਧਰੋਂ ਸਿਮਰ ਟੁਰ ਪਿਆ ਏ ਆਦਾ ਬੱਚੀ ਪਿਓ ਦੇ ਨੇੜੇ ਪਹੁੰਚੀਏ ਆਦਾ ਬੇਗੈਰਤ ਨੇ ਆਣ ਕੇ ਸਰ ਤੇ ਪਿਆਰ ਦਾ ਹੱਥ ਰੱਖਿਆ ਏ ਆਦੀ ਇਹ ਮੈਨੂੰ ਨਾ ਮਾਰ ਮੇਰਾ ਰਾਹ ਕੋਈ ਨਹੀਂ ਗਿਆ ਆਦੀ ਮੈਂ ਯਤੀਮ ਆਦੀ ਮੈਂ ਪਰਦੇਸੀ ਪਿਓ ਦੀ ਧੀਆ ਆਦੀ ਮੈਂ ਮੁਸਾਫਿਰ ਪਿਓ ਦੀ ਧੀਆ ਆਦੀ ਮੈਂ ਗਰੀਬ ਪਿਓ ਦੀ ਧੀਆ ਆਦੀ ਬੱਚੀ ਦਾ ਵਸ ਕੋਈ ਨਹੀਂ ਲੱਗਾ ਮੈਂ ਨੇੜੇ ਲੱਗੀ ਆਈਏ ਹੱਥ ਜੋੜ ਕੇ ਆਦੀ ਹੱਥ ਕੱਢ ਮੇਰੇ ਪਿਓ ਉਹਦੀਆਂ ਜ਼ੁਲਫਾਂ ਚੋਂ ਆਦੀ ਹੱਥ ਕੱਢ ਮੇਰੇ ਪਿਓ ਉਹਦੀਆਂ ਜ਼ੁਲਫਾਂ ਚੋਂ ਕਰ ਕੁਝ ਤੇ ਸਿਮਰ ਹਯਾ ਏ ਆਦੀ ਜਿੱਥੇ ਵੱਲ ਵੱਲ ਸਰਬਾ ਆਏ ਉਹ ਮਾਰਦਾ ਬੈਠਾ ਆਦਿ ਰਸੂਲ ਦੇ ਚੁਮਾੜ ਆਦਿ ਹੱਥ ਕੱਢ ਮੇਰੇ ਪਿਓ ਉਹਦੀਆਂ ਜ਼ੁਲਫਾਂ ਚੋਂ ਆਦਿ ਹੱਥ ਕੱਢ ਮੇਰੇ ਪਿਓ ਉਹਦੀਆਂ ਜ਼ੁਲਫਾਂ ਚੋਂ ਕਰ ਕੁਝ ਤੇ ਸਿਮਰ ਹਯਾ ਏ ਆਦੀ ਜਿੱਥੇ ਵੱਲ ਵੱਲ ਜ਼ਰਬਾ ਉਹ ਤੂੰ ਮਾਰਦਾ ਬੈਠਾ ਏ ਰਸੂਲ ਦੀ ਬੋਸਾ ਮਾਤਮ ਹੁਸੈਨ